तारा सिंह डलवां दा जोधा मर्द जवान सीस वार दो सूरमा लड़के विच मैदान। अज दा प्रोग्राम सर्वसांझी गुरबाणी की तरफों पेश किया जा रहा है, जो सिखी का सच्चा ते सुचा असूल है। सब तो पहला सारी संगत गज के फतेह बुलाओ, वाहेगुरु जी का खालसा वाहेगुरु जी की फतेह। अज की कहानी सिख राज किवें बनिया नाल संबंधित है। उस वेले की मैं गल करदा जो मुगलों का पंजाब की धरती में राज सी। बाबा बंदा सिंह बहादुर शहीदी पा गया, सिंह अड्डो अड्ड जथिया विच वंडे गए। जद मैं गल कर लगा उदों जो चौधरियों बड़े हक सरकार ने दिते हुए सन, वड्डे अफसर का डर ला के उन्हां नाल मुहब्बत रख के छोटियां उत्ते वध तो वध तशद्दुद उस वेले दे चौधरी करदे सन। उस वेले दा चौधरी जिहदा नाम साहिब राय है, जिहदा पिंड नशहरा है, जिहदे सके कई गुरु के प्रेमी ने, यह इन्नी अत करदा है, इहदियां 20-25 घोड़ियां ने, यह लोगों दियां फसलां विच दिने रात छड़ सकदा है। एक दिन बहुत सारे सज्जन पिंड दे इकट्ठे होए, उन्हां सोचिया चौधरी नूं बेनती करके घोड़ियां बना दित्तियां जाण। पंचायत रल के चौधरी साहिब राय कोल गई, उन्हें हाथ बन के जिहड़ी पहली अर्ज की, मेरे साथी कश्मीर सिंह तो इंज सुनो। साहिब राय चौधरी नूं आखिया सिखाने जाके, चौधरी जी इस तरह फसलां उजाड़ो ना, एक एक दिन पट्ठे हर घर सुट देंगे, बनी रह जे गल पर तुसी जे बगाड़ो ना। ओ घोड़िया दे पैर सीना फसलां आकाश उत्ते चाड़ो ना। चौधरी साहब राय ने जदों ये सिखा तो गल सुनी कि घोड़ियां बन लो, इन्हें आख्या फरियाद रह के आने वाले वीरो, तुहाड़ी गल तो ठीक है, तुहाड़ा क्या सिर मथे है, पर मेरे कोल तो साणी है नहीं, मैं घोड़ियां कदे नाल बन्ना, मेरे कोल तो रस्से है नहीं। इन्हां फरियाद लै के आए हुए वीरां ने आख्या, चौधरी साहब सानू हुक्म करो, असी सण कट्ठी कर लैने आ, पिंडा चो सण कट्ठी करके असी तेरिया घोड़िया रस्सिया नाल बन दिने आ। चौधरी साहब राय ने बड़े मखौल नाल आख्या, खालस्यो तुहाडी गल तां मन्नी जा सकदी है जे मेरी गल मन्नो। मेरी राय है कि नाई नूं सद लईए, नाई नूं सद के तुहाडे लम्मे लम्मे केस कटा के उहनां दे रस्से वट के मेरिया घोड़िया नूं पहन, ते तां मेरिया घोड़िया बच सकदियां ने। सिखां नूं इह बोली बड़ी बुरी लगी, इह चुप करके चौधरी साहब राय कोलों पिछे मुड़े। इन्हां ने होर एक मीटिंग कीती, करके मीटिंग कुछ बंदे इकट्ठे हो के ये गए बाबे बघेल सिंह कोल पुस्से पिंड जाके, बाबे बघेल सिंह नूं इन्हां अपने दुखां भरी कहानी सारी हथ बन के दसी। इन्हां जदों कहानी सारी दसी, बाबे बघेल सिंह ने आख्या, जाओ हुण तुहाडे दुख दा इलाज हो जाएगा। ये ते अपने घरीं आ गए। बाबे बघेल सिंह ने अमर सिंह निहंग सिंह नूं नाल लै के चौधरी साहिब राय दियां घोड़ियां सारियां बन लईयां। बन के सारियां घोड़ियां एक घरियाले लै गए। लखबीर सिंह घरियाले दे निहंग सिंह नूं इन्हां सारियां घोड़ियां दे के आख्या, याद रख ये साहिब राय चौधरी दियां घोड़ियां मुड़के नहीं आउणियां चाहीदियां। लखबीर सिंह घरियाले वाला अपने साथियों नूं नाल लै के महाराजा पटियाले कोल पहुंचा, बाबे आला सिंह पटियाले कोल पहुंचा, उहनूं सारी गल दस दित्ती ते घोड़ियां उहनूं दे दित्तियां। जिहड़े उहने पैसे दित्ते उह इन्हां लैण के लखबीर सिंह निहंग सिंह साहिब होरां ने बाबे तारा सिंह वां वाले दे लंगर विच पा दित्ते। इधर चौधरी साहिब राय नूं पता लगदिआं लगदिआं लग गया कि मेरियां घोड़ियां बघेल सिंह ने चराइयां ने। चौधरी साहिब राय अपने कुछ टुकड़ बोचां नूं नाल लै के बाबे तारा सिंह वां वाले दे कोल पहुंचा। बाबे तारा सिंह वाले दे कोल पहुंच के इहने जिहड़ी गल आखी, जिवें रोह पाउणा चाहिया, जिवें सरकारी दबदबा दस्सिआ, उस वेले दा सीन मेरे साथी ऐउं बयान कर रहे आ। आखे चौधरी मथे ते वट पा गए, सानू पता तू बंदे लिकाए हुए ने, लखमीर सिंह ने हंग करियाले वाले आला सिंह नू तोहे पहुंचाए हुए ने। सांभ लै वक्त गवाना बई, एवें
ਭਾਜੀ ਆਪਾਂ ਵੀ ਨਾ ਹੋਰ ਸਿੰਘਾਂ ਅਸਾਂ ਤੂਸਾਂ ਤੋਂ ਘੋੜੀਆਂ ਲੈਣੀਆਂ ਨੇ ਤੇਰੇ ਕੋਲ ਰਹਿੰਦੇ ਸਾਡੇ ਚੋਰ ਸਿੰਘਾਂ ਆਖੇ ਚੌਧਰੀ ਮੱਥੇ ਤੇ ਵੱਟ ਪਾ ਗਏ ਸਾਨੂੰ ਪਤਾ ਤੂੰ ਬੰਦੇ ਲਿਕਾਏ ਹੋਏ ਨੇ ਲਖਮੀਰ ਸਿੰਘ ਨੇ ਹੰਗ ਕਰਿਆਲੇ ਵਾਲੇ ਆਲਾ ਸਿੰਘ ਨੂੰ ਤੋਹਫੇ ਪਹੁੰਚਾਏ ਹੋਏ ਨੇ ਮੇਰਾ ਸਾਂਭ ਲੈ ਵਕਤ ਗਵਾਰਾ ਬਈ ਐਵੇਂ ਭਾਜੀ ਆਪਾਂ ਵੀ ਨਾ ਹੋਰ ਸਿੰਘਾਂ ਅਸਾਂ ਤੂਸਾਂ ਤੋਂ ਘੋੜੀਆਂ ਲੈਣੀਆਂ ਨੇ ਤੇਰੇ ਕੋਲ ਰਹਿੰਦੇ ਸਾਡੇ ਚੋਰ ਸਿੰਘਾਂ ਮੇਰੀਆਂ ਜਿੰਨਾਂ ਨੇ ਘੋੜੀਆਂ ਕੱਢੀਆਂ ਨੇ ਤੇਰੇ ਕੋਲੋਂ ਨੇ ਹੰਗ ਸਿਆਂ ਲੋਕੀ ਕੋਈ ਨੀ ਐਵੇਂ ਹਰ ਵੇਲੇ ਵਧੀਆ ਆਉਣ ਵਾਲਾ ਹੱਥਾਂ ਪੋਲਿਆਂ ਨਾ ਹੋਏ ਸਕਦਾ ਰੋਕ ਕੋਈ ਨੀ ਕੇਲਾ ਸੋਲ ਸਰੀਰ ਨਹੀਂ ਪੱਛਣ ਦੇਣਾ ਲਾਗੋਂ ਵੱਢ ਦੇਣੀ ਡੰਡਾ ਠੋਰ ਸਿੰਘਾਂ ਅਸਾਂ ਤੂਸਾਂ ਤੋਂ ਘੋੜੀਆਂ ਲੈਣੀਆਂ ਨੇ ਤੇਰੇ ਕੋਲ ਰਹਿੰਦੇ ਸਾਡੇ ਚੋਰ ਸਿੰਘਾਂ ਦੇਖੋ ਕਾਬਲ ਕੰਧਾਰ ਕਸ਼ਮੀਰ ਸਾਡਾ ਹਾਲਾ ਤੱਕ ਮੁਲਤਾਨ ਤੇ ਹੱਕ ਸਾਡਾ ਦਿੱਲੀ ਤਖ਼ਤ ਤੀਕਰ ਪੂਰੀ ਪਹੁੰਚ ਸਾਡੀ ਲਿਫਿਆ ਕਦੇ ਨੀ ਕਿਸੇ ਤੋਂ ਲੱਕ ਸਾਡਾ ਸਾਡੇ ਨਾਲ ਜਿਹੜਾ ਵਿੰਗਾ ਚੱਲਦਾ ਏ ਅਸੀਂ ਸਮਝ ਲੈਂਦੇ ਓਲੀ ਤੋਰ ਸਿੰਘਾਂ ਅਸਾਂ ਤੂਸਾਂ ਤੋਂ ਘੋੜੀਆਂ ਲੈਣੀਆਂ ਨੇ ਤੇਰੇ ਕੋਲ ਰਹਿੰਦੇ ਸਾਡੇ ਚੋਰ ਸਿੰਘਾਂ ਅਸੀਂ 700 ਸਾਲ ਤੋਂ ਬਣੇ ਹਾਕਮ ਤੁਸੀਂ ਕੱਲ ਜੰਮੇ ਹੋਏ ਗਾਲਾਂ ਕੱਢ ਦੇ ਜੇ ਅੱਠ ਅੱਠ ਮਹੀਨੇ ਭੁੱਖੇ ਰਹਿਣ ਵਾਲੇ ਲੱਤਾਂ ਤਗੜੀਆਂ ਲੋਕਾਂ ਦੀਆਂ ਵੱਢ ਦੇ ਜੇ ਅਸੀਂ ਅੱਜ ਨੀ ਸਦੀਆਂ ਤੋਂ ਜਿੱਤ ਰਹੇ ਹਾਂ ਕਿਨੂੰ ਭੁੱਲੇ ਆਏ ਸਾਡਾ ਯੋਰ ਸਿੰਘਾਂ ਅਸਾਂ ਤੂਸਾਂ ਤੋਂ ਘੋੜੀਆਂ ਲੈਣੀਆਂ ਨੇ ਉਹ ਤੇਰੇ ਕੋਲ ਰਹਿੰਦੇ ਸਾਡੇ ਚੋਰ ਸਿੰਘਾਂ ਅਸੀਂ ਪਿੰਡ ਸ਼ਹਿਰਾਂ ਦੇ ਚੌਧਰੀ ਹਾਂ ਚੌਧਰੀ ਹਾਂ ਓਏ ਕਹਿੰਦਾ ਚੌਧਰੀ ਹਾਂ ਅਸੀਂ ਪਿੰਡ ਨੇ ਸ਼ਹਿਰਾਂ ਦੇ ਚੌਧਰੀ ਹਾਂ ਪੂਰੇ ਐਸ਼ ਕਰਨੇ ਓਏ ਜੱਦੀ ਹੱਕ ਸਾਡਾ ਜਦੋਂ ਤੱਕ ਨਾ ਆਪਣਾ ਵੈਰ ਲਈਏ ਉਦੋਂ ਤੀਕ ਨੀ ਮਿਟਦਾ ਸ਼ੱਕ ਸਾਡਾ ਪਿੱਛੋਂ ਤਾਏਗਾ ਕੀਤਿਆਂ ਵਾਧਿਆਂ ਤੇ ਪਹਿਲਾਂ ਪਾਰਿਆ ਏ ਵਾਂਗਰ ਮੋਰ ਸਿੰਘਾਂ ਅਸਾਂ ਤੂਸਾਂ ਤੋਂ ਘੋੜੀਆਂ ਲੈਣੀਆਂ ਨੇ ਤੇਰੇ ਕੋਲ ਰਹਿੰਦੇ ਸਾਡੇ ਚੋਰ ਸਿੰਘਾਂ ਥਾਣੇਦਾਰ ਨੂੰ ਪੁੱਛੋ ਕੀ ਆਖਦਾ ਏ ਵਾਦਾ ਤੁਸਾਂ ਨੇ ਅਸਾਂ ਤੇ ਕੀਤਾ ਕੇ ਨਹੀਂ ਆਲਾ ਸਿੰਘ ਰਾਜੇ ਪਟਿਆਲੀਏ ਤੂੰ ਪੂਰਾ ਤੁਸਾਂ ਮੁਆਵਜ਼ਾ ਲੀਤਾ ਕੇ ਨਹੀਂ ਹਾਲਾ ਤੱਕ ਕਸੂਰ ਵੀ ਮੰਨਦਾ ਨਹੀਂ ਹਾਂ ਮੰਨਦਾ ਨਹੀਂ ਉਹ ਸਿੰਘਾ ਮੰਨਦਾ ਨਹੀਂ ਹਾਲਾ ਤੱਕ ਕਸੂਰ ਵੀ ਮੰਨਦਾ ਨਹੀਂ ਝੂਠ ਬੋਲਦਾ ਨਵੇਂ ਨਕੋਰ ਸਿੰਘਾਂ ਅਸਾਂ ਤੂਸਾਂ ਤੋਂ ਘੋੜੀਆਂ ਲੈਣੀਆਂ ਨੇ ਤੇਰੇ ਕੋਲ ਰਹਿੰਦੇ ਸਾਡੇ ਚੋਰ ਸਿੰਘਾਂ ਆਮ ਖਾਲ ਲੜਾਈ ਨੂੰ ਮੁੱਲ ਲੈਣਾ ਦਾਨਿਸ਼ਮੰਦਾਂ ਵਾਲੀ ਓਏ ਵੀ ਗੱਲ ਕੋਈ ਨਹੀਂ ਬਹਿ ਕੇ ਪਰੇ ਵਿੱਚ ਗੱਲ ਨਿਬੇੜ ਲਈਏ ਛੋਟੇ ਨਾਲ ਹੁੰਦੇ ਬਈ ਮਸਲੇ ਹੱਲ ਕੋਈ ਨਹੀਂ ਆਪਣੇ ਮਾਲਕ ਦੇ ਹੁਕਮ ਨੂੰ ਸਮਝ ਲਈਦਾ ਨਾਹੀਂ ਮਨਾਂ ਨੂੰ ਕਰੀਦਾ ਬੋਰ ਸਿੰਘਾਂ ਅਸਾਂ ਤੂਸਾਂ ਤੋਂ ਘੋੜੀਆਂ ਲੈਣੀਆਂ ਨੇ ਤੇਰੇ ਕੋਲ ਰਹਿੰਦੇ ਸਾਡੇ ਚੋਰ ਸਿੰਘਾਂ ਜਿਉਂਦੇ ਬਾਬਾ ਬਘੇਲ ਸਿੰਘ ਪੁੱਸਿਆਂ ਦਾ ਪੁੱਸਿਆਂ ਦਾ ਓਏ ਕਹਿੰਦਾ ਪੁੱਸਿਆਂ ਦਾ ਅਮਰ ਸਿੰਘ ਦੂਜਾ ਉਹਦਾ ਯਾਰ ਦੇ ਦੇ ਤੇ ਲਖਮੀਰ ਸੌਂਦੇ ਦੇ ਕਰਿਆਲੇ ਵਾਲਾ ਇੱਕ ਹੋਰ ਬੰਦਾ ਤੂੰ ਬੰਦੇ ਚਾਰ ਦੇ ਦੇ ਜੋਗੀ ਤਾਕਤਾਂ ਤੇ ਕਾਬੂ ਪਾਏ ਹੋਏ ਨੇ ਹੱਦੋਂ ਵੱਧ ਨੀ ਛੱਡ ਦੇ ਡੋਰ ਸਿੰਘਾਂ ਅਸਾਂ ਤੂਸਾਂ ਤੋਂ ਘੋੜੀਆਂ ਲੈਣੀਆਂ ਨੇ ਉਹ ਤੇਰੇ ਕੋਲ ਰਹਿੰਦੇ ਸਾਡੇ ਚੋਰ ਸਿੰਘਾਂ ਤੇਰੇ ਕੋਲ ਰਹਿੰਦੇ ਸਾਡੇ ਚੋਰ ਸਿੰਘਾਂ ਬਾਬੇ ਤਾਰਾ ਸਿੰਘ ਨੇ ਬੜੇ ਤਹੱਮਲ ਨਾਲ ਆਖਿਆ ਚੌਧਰੀ ਜੀ ਚੋਰ ਬਘੇਲ ਸਿੰਘ ਨਹੀਂ ਚੋਰ ਤੂੰ ਹੈ ਜਿਹੜਾ ਲੋਕਾਂ ਦੀਆਂ ਕਣਕਾਂ 'ਚ ਘੋੜੀਆਂ ਛੱਡਦਾ ਹੈ ਲੋਕਾਂ ਨੂੰ ਤੰਗ ਕਰਦਾ ਹੈ ਬਘੇਲ ਸਿੰਘ ਸਾਧ ਆਦਮੀ ਹੈ ਇਹ ਯਾਰਾਂ ਦਾ ਯਾਰ ਹੈ ਇਹ ਮਿੱਤਰਾਂ ਦਾ ਮਿੱਤਰ ਹੈ ਮੇਰੇ ਕੋਲ ਆਇਆ ਅਤੇ ਮੇਰਾ ਰੂਪ ਹੈ ਚੌਧਰੀ ਜੇ ਵੱਧ ਘੱਟ ਗੱਲ ਕੀਤੀ ਫਿਰ ਆਪਣੀ ਬੇਇੱਜ਼ਤੀ ਦਾ ਆਪ ਜ਼ਿੰਮੇਵਾਰ ਹੋਵੇਗਾ ਜਦੋਂ ਚੌਧਰੀ ਨੇ ਹੋਰ ਵੱਧ ਘੱਟ ਬੋਲਣਾ ਸ਼ੁਰੂ ਕੀਤਾ ਸਿੱਖਾਂ ਨੇ ਫੜ ਕੇ ਢਾਲਿਆ ਰੱਜ ਕੇ ਕੁੱਟਿਆ ਕੁੱਲਾ ਲਾ ਦਿੱਤਾ ਚੌਧਰੀ ਦੀ ਬੜੀ ਬੇਇੱਜ਼ਤੀ ਹੋਈ
चौधरी नूं बाबे तारा सिंह ने आख्या, जाओ चौधरी साहब, ये फकीरां दा घर है, ये संतां दा घर है, ये उन्हां दा घर है जिहड़े देश वास्ते भुखा चल रहे ने। चौधरी कुट खा के आया सिखां तों, ये पहुंचा जाफर बेग पट्टी वाले दे कोल। इहदा यार सी जाफर बेग पट्टी वाला, इहने आण के अपनी दुखां भरी कहानी रो रो के सुनाई। इहने आख्या, जे साडा ये हाल हुंदा रिहा साडा की बनेगा, बागी लोक साडे सिर ते चढ़े होए ने। जाफर बेग बड़ा यार सी चौधरी दा, इहने उस वेले अपने फौजियां नूं तैयार होण दा हुक्म दिता। इतिहासकार लिखदा 200 बंदा लैके जाफर बेग चौधरी साहब राय नूं नाल लैके तुर पिया। इहनां दा प्रोग्राम सी तड़के तड़के सुते हुए सिखां नूं नप लवांगे। इहनां दा प्रोग्राम सी जदों सिख जे जागदे नहीं उदों असीं जाके सिखां नूं अपने मरोड़ थले लै लवांगे। इधर जदों आए बाबा बघेल सिंह साहब, उस वेले जल दा गड़वा भर के ਇਹ ਜੰਗਲ ਮੈਦਾਨ ਚੱਲਿਆ ਸੀ। ਸੀਤਲ ਸਾਹਿਬ ਹੋਰੀ ਕਹਿੰਦੇ ਨੇ, ਉੱਠਿਆ ਤੜਕੇ ਪੈਰ ਦੇ ਜੋਧਾ ਮਰਦ ਜਵਾਨ, ਉਹਨੇ ਜਲ ਦਾ ਗੜਵਾ ਭਰ ਲਿਆ, ਚੱਲਿਆ ਬਾਹਰ ਮੈਦਾਨ, ਮੋਢੇ ਲੱਗੀ ਜਦੀ ਦੇ ਸੋਭਾ ਦੇ ਕਮਾਨ, 7 ਫੁੱਟ ਨੇਜਾ ਸ਼ੇਰ ਦਾ ਤੱਕੇ ਵੱਲ ਸਮਾਨ, ਵੇਖੇ ਘੋੜਿਆਂ ਦੇ ਸੁੰਬ ਖੜਕਦੇ, ਲਈ ਬਾਬੇ ਨੇ ਗੱਲ ਜਾਣ, ਹੁਣ ਬਾਬਾ ਬਘੇਲ ਸਿੰਘ ਸੂਰਮਾ ਰੱਚੂ ਵਿੱਚ ਮੈਦਾਨ, ਹੋਵੇਗਾ ਜੁੱਧ ਸੀਤਲਾ ਤੇ ਗੱਲਾਂ ਕਰੂ ਜਹਾਨ। ਬਾਬੇ ਬਘੇਲ ਸਿੰਘ ਸਾਹਿਬ ਨੇ ਜਦੋਂ ਫੌਜ ਨੇੜੇ ਆਉਂਦੀ ਵੇਖੀ, ਉਸ ਵੇਲੇ ਲਲਕਾਰਾ ਮਾਰ ਕੇ ਉਸਨੇ ਕੀ ਆਖਿਆ, ਇਉਂ ਬੇਨਤੀ ਕੀਤੀ ਜਾ ਰਹੀ ਹੈ, ਪੱਟੀਆਂ ਲਿਆਂਦੀ ਫੌਜ ਚੌਧਰੀ ਨਿਸ਼ਾਰੀਏ ਨੇ, ਨਾਲ ਯਾਰ ਜਾਫਰ ਸੀ ਮਤਾ ਹੰਕਾਰ ਦਾ, ਸੋਚਦਾ ਸੀ ਸੁੱਤਿਆਂ ਸਿੰਘਾਂ ਦੇ ਹੱਲਾ ਬੋਲ ਜਾਂਗੇ, ਕੌਣ ਵਾਰ ਰੋਕ ਸਕੂ ਸਾਡੀ ਤਲਵਾਰ ਦਾ, ਵੱਢ ਕੇ ਬਘੇਲ ਸੋਨੇ ਟੱਕਰੇ ਬਣਾ, ਸਾਨੂੰ ਪਿਆ ਵੰਗਾਰਦਾ, ਮੁੜ ਕੇ ਨਾ ਆਵੇ ਕੋਈ ਕੰਨੀ ਹੱਥ ਲਾਉਣ, ਸਾਰੇ ਜੋਗੀ ਜਿਹੜੇ ਭੁੱਲ ਗਏ ਨੇ ਡਰ ਸਰਕਾਰ ਦਾ। ਬਾਬੇ ਬਘੇਲ ਸਿੰਘ ਨੇ ਜਦੋਂ ਫੌਜ ਕੋਲੋਂ ਦੀ ਵੇਖੀ, ਉਹਨੇ ਸੋਚਿਆ ਹੁਣ ਜੇ ਮੈਂ ਨੱਸ ਕੇ ਪਿੱਛੇ ਡੇਰੇ ਵਾਲੇ ਸਿੰਘਾਂ ਨੂੰ ਦੱਸਣ ਗਿਆ, ਆਖਣਗੇ ਬਾਬਾ ਬਘੇਲ ਸਿੰਘ ਡਰਦਾ ਆ ਗਿਆ, ਉਹਦੇ ਹੋਵੇਗਾ ਉਹਨਾਂ ਦੇ ਕਰਮਾਂ ਵਿੱਚ ਕੋਈ ਸੇਵਾ ਦਾ ਫਲ, ਆਪੇ ਗੱਲ ਸੁਣ ਕੇ ਆ ਜਾਣਗੇ। ਚੌਧਰੀ ਨਸ਼ਹਿਰੀਏ ਦੇ ਸਾਹਮਣੇ ਬਘੇਲ ਸਿੰਘ ਖਲੋਤਾ ਹੈ। ਚੌਧਰੀ ਨਸ਼ਹਿਰੀਏ ਨੇ ਜਦੋਂ ਬਘੇਲ ਸਿੰਘ ਨੂੰ ਪਛਾਣਿਆ, ਜਾਫਰ ਬੇਗ ਨੂੰ ਕਹਿੰਦਾ, ਇਹੋ ਹੀ ਪੁਆੜੇ ਦਾ ਮੁੱਢ ਜੇ, ਇਹੋ ਹੀ ਆ ਬਘੇਲ ਸਿੰਘ, ਇਹਦੇ ਡੱਕਰੇ ਕਰ ਦਿਓ। ਜਿਸ ਵੇਲੇ ਇਹ ਗੱਲ ਸੁਣੀ, ਉਸ ਵੇਲੇ ਬੋਲਿਆ ਨਿਹੰਗ ਸੋ, ਮਸ਼ਹਿਰਿਆਂ ਨੂੰ ਵੱਟ ਦੇ ਕੇ ਛੱਡਿਆ ਜਕਾਰਾ ਤੇ ਨਜ਼ਾਰਾ ਜਿਹਾ ਆ ਗਿਆ। 40 ਸਿੰਘ ਯਾਦ ਆ ਗਏ, ਉਦੋਂ ਚਮਕੌਰ ਵਾਲੇ ਮਸਤੀ 'ਚ ਝੂਮਿਆ ਹਲਾਰਾ ਜਿਹਾ ਆ ਗਿਆ। ਮੌਤ ਦੇ ਵਪਾਰੀ ਆ ਗਏ ਖਾਲਸੇ ਦੇ ਰੋਹ ਪਾਉਣ, ਜਾਪੇ ਹਰ ਆਦਮੀ ਵਿਚਾਰਾ ਜਿਹਾ ਆ ਗਿਆ। ਮੱਖਣ ਸਲਖਣੇ ਦੀ ਕਥਾ ਅੱਗੇ ਬੜੀ ਰਹਿੰਦੀ, ਅੱਗੇ ਛੰਦ ਜੋਗੀਆ ਕਰਾਰਾ ਜਿਹਾ ਆ ਗਿਆ। ਛੱਡ ਕੇ ਜਕਾਰਾ ਬਾਬਾ ਬਘੇਲ ਸਿੰਘ ਜਿਵੇਂ ਸੂਰਮੇ ਨੂੰ ਵੰਗਾਰਦਾ, ਉਸ ਵੇਲੇ ਦਾ ਛੰਦ ਹੈ ਬਾਬੇ ਨਿਹੰਗ ਸਿੰਘ ਦੇ ਨੇਜੇ ਦਾ ਨਜ਼ਾਰਾ ਵੇਖਿਆ। ਛੱਡ ਜਕਾਰਾ ਡਟ ਗਿਆ ਜੋਧਾ ਮਰਦ ਦਲੇ, ਪਤਾ ਪੜ ਲਿਆ ਸੀ ਪਤੇ ਵਾਲੀ ਫੱਟੀ ਤੋਂ, ਸੌਦਾ ਸੱਚ ਦਾ ਖਰੀਦ ਲਊਗਾ ਹੱਟੀ ਤੋਂ, ਲੱਗਾ ਹੋਣ ਸੱਚ ਝੂਠ ਦਾ ਨਤਾਰਾ ਵੇਖਿਆ, ਬਾਬੇ ਨਿਹੰਗ ਸਿੰਘ ਦੇ ਨੇਜੇ ਦਾ ਨਜ਼ਾਰਾ ਵੇਖਿਆ। ਪਤਾ ਡੇਰੇ 'ਚ ਲੱਗਾ ਤੇ ਸਿੰਘ ਪੁੱਜ ਗਏ, ਆਪੋ ਆਪਣੀਆਂ ਡਿਊਟੀਆਂ ਦੇ ਰੁੱਝ ਗਏ, ਹਾਰ ਜਿੱਤ ਦੇ ਪਲਾਨ ਸਾਰੇ ਸੁੱਜ ਗਏ, ਸਿੰਘ ਦੁੱਧ ਵਿੱਚੋਂ ਪਾਣੀ ਦੱਸ ਦੇ ਨਤਾਰ ਗਏ, ਤੀਜਾਂ ਵਾਲੀਆਂ ਸਿੰਘਾਂ ਨੇ ਤੇਗ ਮਾਰ ਮਾਰ ਕੇ। ਬਾਬੇ ਆਉਂਦੇ ਜਾ ਮੁਗਲ ਵੇਖੇ ਪੱਟੀ ਤੋਂ, ਪਤਾ ਪੜ ਲਿਆ ਸੀ ਪਤੇ ਵਾਲੀ ਫੱਟੀ ਤੋਂ, ਸੌਦਾ ਸੱਚ ਦਾ ਖਰੀਦ ਲਊਗਾ ਹੱਟੀ ਤੋਂ, ਲੱਗਾ ਹੋਣ ਸੱਚ ਝੂਠ ਦਾ ਨਤਾਰਾ ਵੇਖਿਆ, ਬਾਬੇ ਨਿਹੰਗ ਸਿੰਘ ਦੇ ਨੇਜੇ ਦਾ ਨਜ਼ਾਰਾ ਵੇਖਿਆ। ਪਤਾ ਡੇਰੇ 'ਚ ਲੱਗਾ ਤੇ ਸਿੰਘ ਪੁੱਜ ਗਏ, ਆਪੋ ਆਪਣੀਆਂ ਡਿਊਟੀਆਂ ਦੇ ਰੁੱਝ ਗਏ, ਹਾਰ ਜਿੱਤ ਦੇ ਪਲਾਨ ਸਾਰੇ ਸੁੱਜ ਗਏ, ਸਿੰਘ ਦੁੱਧ ਵਿੱਚੋਂ ਪਾਣੀ ਦੱਸ ਦੇ ਨਤਾਰ ਕੇ, ਰੀਝਾਂ ਲਾ ਲਈਆਂ ਸਿੰਘਾਂ ਨੇ ਤੇਗਾ ਮਾਰ ਮਾਰ ਕੇ। 201 ਪਾਸੇ 35 ਦੂਜੇ ਪੱਖ ਸੀ, ਮਰ ਥੋੜਿਆਂ ਨੇ ਬਹੁਤੇ ਪ੍ਰਤੱਖ ਸੀ, ਹਰ ਸੂਰਮੇ ਦੀ ਸੂਰਮੇ ਤੇ ਅੱਖ ਸੀ,
ਪੱਲਾ ਬਹੁਤਿਆਂ ਨਾ ਥੋੜਿਆਂ ਦਾ ਪਾਰਾ ਵੇਖਿਆ ਬਾਬੇ ਨਿਹੰਗ ਸੋ ਦੇ ਨੇਜੇ ਦਾ ਨਜ਼ਾਰਾ ਵੇਖਿਆ ਬੈਰੀ ਜਿਹੜੇ ਜਰਾ ਨੇੜੇ ਆ ਕੇ ਛੋਂਦੇ ਸੀ ਜੰਗੀ ਸਿੰਘ ਝੱਟ ਨੇਜੇ ਚ ਪਰੋਂਦੇ ਸੀ ਖਾਰ ਹੱਥ ਕਈ ਜਵਾਨੀਆਂ ਤੋਂ ਤੋਂਦੇ ਸੀ ਬੈਰੀ ਤੁਰੇ ਜਾਣ ਖਾਲਸੇ ਤੋਂ ਹਾਰ ਹਾਰ ਕੇ ਤੀਜਾ ਲਾ ਲਈਆਂ ਸਿੰਘਾਂ ਨੇ ਤੇਗਾ ਮਾਰ ਮਾਰ ਕੇ ਬੈਰੀ ਐਲੀ ਐਲੀ ਗੁੱਸੇ ਚ ਪੁਕਾਰ ਦੇ ਅੱਗੇ ਹੋਣ ਵਾਲੀ ਗੱਲ ਨਹੀਂ ਵਿਚਾਰਦੇ ਹੁਣ ਹਾਣੀ ਨਹੀਂ ਸੀ ਹਾਣੀ ਨੂੰ ਵੰਗਾਰਦੇ ਵੈਰੀ ਵੱਢ ਦਿੱਤਾ ਦਿਲ ਜੀ ਦਾ ਖਾਰਾ ਵੇਖਿਆ ਬਾਬੇ ਨਿਹੰਗ ਸੋ ਦੇ ਨੇਜੇ ਦਾ ਨਜ਼ਾਰਾ ਵੇਖਿਆ ਨਜ਼ਾਰਾ ਜਿੰਨਾ ਸਾਰਾ ਵੇਖਿਆ ਮੰਨੇ ਜੰਗ ਦਾ ਨਜ਼ਾਰਾ ਜਿੰਨਾ ਸਾਰਾ ਵੇਖਿਆ ਬਾਬੇ ਨਿਹੰਗ ਸਿੰਘ ਦੇ ਨੇਜੇ ਦਾ ਨਜ਼ਾਰਾ ਵੇਖਿਆ ਬਾਬਾ ਲਾੜ ਕੇ ਸ਼ਹੀਦੀ ਜਦੋਂ ਪਾ ਗਿਆ ਸਿੰਘਾਂ ਸੂਰਮਿਆਂ ਨੂੰ ਜੋਸ਼ ਪੂਰਾ ਆ ਗਿਆ ਸਿੱਖੀ ਜੋਸ਼ ਦਾ ਬੱਦਲ ਸਾਰੇ ਛਾ ਗਿਆ ਸਾਰਾ ਗਾਜੀਆਂ ਦਾ ਦਲ ਰੱਖ ਤਾ ਖਿਲਾਰ ਕੇ ਰੀਜਾ ਲਾ ਲਈਆਂ ਸਿੰਘਾਂ ਨੇ ਤੇਗਾ ਮਾਰ ਮਾਰ ਕੇ ਮਰੇ 200 ਵਿੱਚੋਂ 94 ਜਵਾਨ ਕਈ ਪਿਆਰੇ ਦੀਨ ਉੱਤੋਂ ਵਾਰ ਗਏ ਪ੍ਰਾਣ ਕਈ ਆ ਮਚਾਈ ਬੈਠਾ ਹਾਣੀ ਨਾਲ ਹਾਣ ਕੋਈ ਗਾਜੀ ਬਹੁਤਿਆਂ ਦਾ ਚੱਲਦਾ ਨਾ ਚਾਰਾ ਵੇਖਿਆ ਬਾਬੇ ਨਿਹੰਗ ਸਿੰਘ ਦੇ ਨੇਜੇ ਦਾ ਨਜ਼ਾਰਾ ਵੇਖਿਆ ਜਾਫਰ ਬੇਗ ਦੇ ਭਤੀਜੇ ਦੋਵੇਂ ਲੱਦ ਗਏ ਜਾਫਰ ਬੇਗ ਦੇ ਭਤੀਜੇ ਦੋਵੇਂ ਲੱਦ ਗਏ ਪਿੱਛੇ ਯਾਰੋ ਯਾਰਾਂ ਦੋਸਤਾਂ ਨੂੰ ਸੱਦ ਗਏ ਜੋਗੀ ਫੌਜ ਦਾ ਗਵਾ ਕੇ ਗਾਲੀ ਅੱਡ ਗਏ ਕਦੇ ਮੱਖਣ ਸਲੱਖਣੇ ਮੁੜੇ ਨੀ ਹਾਰ ਕੇ ਰੀਜਾਂ ਲਾ ਲਈਆਂ ਸਿੰਘਾਂ ਨੇ ਤੇਗਾ ਮਾਰ ਮਾਰ ਕੇ ਇੱਥੇ ਸੰਗਤਾਂ ਦੀ ਯਾਦ ਲਈ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਕਈ ਸੱਜਣ ਸੋਚਦੇ ਹੋਣਗੇ ਬਾਕੀ ਛੰਦ ਨਾਲ ਦੇ ਪੜ੍ਹਦੇ ਨੇ ਕੋਈ ਸਲੱਖਣ ਪੜ੍ਹਦਾ ਕੋਈ ਮੱਖਣ ਪੜ੍ਹਦਾ ਕੋਈ ਕੋਮਲ ਪੜ੍ਹਦਾ ਇਹ ਛੰਦ ਜੋਗੀ ਨੇ ਕਿਉਂ ਪੜ੍ਹਿਆ ਇਹ ਭਾਈ ਇਸ ਲਈ ਪੜ੍ਹਿਆ ਕਿ ਮੈਨੂੰ ਬਾਬੇ ਨਿਹੰਗ ਸਿੰਘ ਨੇ ਕੇਹਰ ਸਿੰਘ ਸਾਹਿਬ ਨੇ ਜਿਹੜੇ ਬਾਬੇ ਬਘੇਲ ਸਿੰਘ ਦੇ ਅਸਥਾਨ 'ਤੇ ਸੇਵਾ ਕਰਾਉਂਦੇ ਨੇ ਹਰ ਸਾਲ ਸਾਨੂੰ ਉੱਥੇ ਯਾਦ ਕਰਦੇ ਨੇ ਉਹਨਾਂ ਕਿਹਾ ਸੀ ਜੋਗੀਆ ਇਹ ਬਾਬੇ ਬਘੇਲ ਸਿੰਘ ਦਾ ਛੰਦ ਆਪ ਪੜ੍ਹ ਕੇ ਸੁਣਾਵੀ ਜਦੋਂ ਮੈਂ ਪਿਛਲੇ ਸਾਲ ਯੂਪੀ ਗਿਆ ਚਰਨ ਸਿੰਘ ਪੈੜੇ ਵਾਲੀ ਆ ਮੇਰਾ ਬੜਾ ਮਿੱਤਰ ਹੈ ਕਹਿੰਦਾ ਜੋਗੀਆ ਬਾਬੇ ਬਘੇਲ ਸਿੰਘ ਦਾ ਇਤਿਹਾਸ ਕਦੋਂ ਰਿਕਾਰਡ ਕਰਾਉਣਾ ਸੋ ਮੈਂ ਉਸਦਾ ਆਖਿਆ ਹੋਇਆ ਉਹਦਾ ਹੁਕਮ ਪੂਰਾ ਕੀਤਾ ਹੈ ਇੱਕ ਜੱਸਾ ਸਿੰਘ ਜਿਹਦਾ ਪਿੰਡ ਵਾਂ ਹੈ ਉਹ ਟੋਟੀਆਂ ਦੇ ਹੋਲੇ ਉੱਤੇ ਸਾਡੀ ਬੜੀ ਸੇਵਾ ਕਰਦਾ ਰਿਹਾ ਉਹਨੇ ਵੀ ਕਿਹਾ ਸੀ ਬਾਬਾ ਜੋਗੀ ਇਹ ਸਾਡੇ ਬਾਬੇ ਦਾ ਇਤਿਹਾਸ ਬਿਆਨ ਕਰਨਾ ਔਰ ਇਹ ਛੰਦ ਤੇਰੇ ਕੋਲੋਂ ਸੁਣਨਾ ਇਸ ਵਾਸਤੇ ਮੈਂ ਛੰਦ ਗਾਇਆ ਜਿਸ ਵੇਲੇ ਜੰਗ ਘਮਸਾਂਦੀ ਹੋ ਰਹੀ ਸੀ ਬਾਬਾ ਬਘੇਲ ਸਿੰਘ ਵੱਧ ਵੱਧ ਕੇ ਨੇਜੇ ਮਾਰ ਰਿਹਾ ਸੀ ਇਹ ਆਏ ਹੋਏ ਜਿਹੜੇ ਚੱਲ ਕੇ ਆਏ ਸਨ ਵੈਰੀ ਇਹ ਹਨੇਰੇ ਵਿੱਚ ਕਈ ਆਪੋ ਵਿੱਚ ਲੜ ਰਹੇ ਸਨ ਬਾਬਾ ਬਘੇਲ ਸਿੰਘ ਸ਼ਹੀਦੀ ਪਾ ਗਿਆ ਇਹ ਆਈ ਹੋਈ ਫੌਜ ਵਿੱਚੋਂ ਬਹੁਤ ਸਾਰੀ ਫੌਜ ਮਾਰੀ ਗਈ ਇਹ ਪਿੱਛੇ ਹਟੇ ਸਿੱਖਾਂ ਦੀ ਤਲਵਾਰ ਤੋਂ ਬਚ ਕੇ ਕੰਬੋਕੀ ਮਾੜੀ ਪਹੁੰਚੇ ਉੱਥੋਂ ਦੇ ਲੰਬੜਦਾਰਾਂ ਨੂੰ ਨਾਲ ਲੈ ਕੇ ਉੱਥੇ ਦੇ ਚੌਧਰੀਆਂ ਨੂੰ ਨਾਲ ਲੈ ਕੇ ਚੌਧਰੀ ਨੇ ਔਰ ਜਾਫਰ ਬੇਗ ਨੇ ਜਾਫਰ ਬੇਗ ਦੇ ਭਤੀਜਿਆਂ ਦੀਆਂ ਲੋਥਾਂ ਚੁੱਕੀਆਂ ਨੇ ਇਹ ਸੂਬਾ ਖਾਨ ਬਹਾਦਰ ਲਾਹੌਰ ਦੀ ਕਚਹਿਰੀ ਵਿੱਚ ਜਾ ਕੇ ਜਿਵੇਂ ਫਰਿਆਦ ਕਰਦਾ ਹੈ ਜਿਵੇਂ ਸ਼ਿਕਾਇਤ ਕਰਦਾ ਹੈ ਜਿਵੇਂ ਸਿੱਖਾਂ ਦੇ ਖਿਲਾਫ ਊਲ ਜਲੂਲ ਬੋਲਦਾ ਹੈ ਉਸ ਵੇਲੇ ਦਾ ਇਤਿਹਾਸ ਮੇਰੇ ਸਾਥੀ ਇਉਂ ਬਿਆਨ ਕਰ ਰਹੇ ਹਨ ਗੌਰ ਕਰੇ ਰੇ ਖਾਨ ਬਹਾਦਰ ਹੋਰੀ ਵਕਤ ਸੰਭਾਲੇ ਯਾਦ ਰੱਖੋ ਫਿਰ ਵਸ ਨਹੀਂ ਆਉਣੇ ਜੇ ਸਿੱਖ ਵੱਧ ਗਏ ਬਾਲੇ ਉਹ ਹੱਲਾ ਕਰੋ ਤੇ ਫੜ ਕੇ ਮਾਰੀਏ ਦੇਖ ਇੱਕ ਨੂੰ ਤੰਗੀ ਤਾਰਾ ਸਿੰਘ ਦੇ ਡੇਰੇ ਰਹਿੰਦੇ ਚੋਰ ਲਟੇਰੇ ਜੰਗੀ ਗੌਰ ਕਰੇ ਰੇ ਖਾਨ ਬਹਾਦਰ ਹੋਰੀ ਵਕਤ ਸੰਭਾਲੇ ਯਾਦ ਰੱਖੋ ਫਿਰ ਵਸ ਨਹੀਂ ਆਉਣੇ ਜੇ ਸਿੱਖ ਵੱਧ ਗਏ ਬਾਲੇ ਉਹ ਹੱਲਾ ਕਰੋ ਤੇ ਫੜ ਕੇ ਮਾਰੀਏ ਦੇਖ ਇੱਕ ਨੂੰ ਤੰਗੀ ਤਾਰਾ ਸਿੰਘ ਦੇ ਡੇਰੇ ਰਹਿੰਦੇ ਚੋਰ ਲਟੇਰੇ ਜੰਗੀ ਸਾਡੀਆਂ ਘੋੜੀਆਂ ਕੱਢ ਕੇ ਲੈ ਗਏ ਸਾਨੂੰ ਅੱਖਾਂ ਵਿਖਾਈਆਂ ਕਰ ਲੋ ਜੋ ਕੁਝ ਮਰਜ਼ੀ ਕਹਿੰਦੇ ਅਸੀਂ ਵੰਗਾ ਨਹੀਂ ਪਾਈਆਂ ਜਾਪਣ ਸਾਡੇ ਸਿਰ ਪਾੜਨ ਨੂੰ ਖੁੰਡੇ ਫਿਰਦੇ ਰੰਗੀ ਮਨ ਮਨ ਲੋਹਾ ਲੱਕ
छतरी जिड़िया ठाला साड़ी फौज नाल जंग लड़न नू पाउंदे फिरन तमाला बरशे रखे मार्श करके जिसन जंग दे टंगी तारा सिंह दे डेरे रहिंदे चोर लटेरे जंगी सूरज चढ़े समाधि लाउंदे रात नू करदे लुट्टा मेरे नाल जो वादा होया मैं की दे ते सुट्टा गल चंगी नहीं कीती ओ जान बचाउण नू फसी ओ ना को असां ने माफी मंगी तारा सिंह दे डेरे रहिंदे चोर लुटेरे जंगी अंगियारा जो पखदे नेत्र अंगियारा जो पखदे नेत्र सौ सौ ते इक भारी सानू दिसदी नाल खुदा दे पक्की उहनां दी यारी ओ किसे नू मनन ना उके नहीं डरदे देन गवाड नू तंगी तारा सिंह दे डेरे रहिंदे चोर लुटेरे जंगी हुक्म करो के किस दिन जाना चढ़ सिंघां दे जाइए रण तत्ते विच तारा सिंह दे मिण मिण मोछे पाइए असल च्यो नाईर खवाली खंग जापदी खंगी तारा सिंह दे डेरे रहिंदे चोर लटेरे जंगी सच सोच लो होर जे वध गए फिर थम्मे नहीं रहने एदा रही ता सानू उना दे हुक्म पैणगे सैने लाउणे आगे सलाम दे घर नू साजिश कर दे नंगी तारा सिंह दे डेरे रहिंदे चोर लुटेरे जंगी क्यों जापे ओदे कुल रहिंदे क्यों जापे ओदे कुल रहिंदे बगियाला दे टोले कच दे वांगर टुट जावांगे हाथ दे पारे पुले जहेदार दे कहण ते मरदे कुल पोस्ती पंगी तारा सिंह दे डेरे रहिंदे चोर लुटेरे जंगी मुल्क नहीं काबू रहना नीवे पासे वाल नू जोगी दीन दे हड़ने लैना डरे न मरनो जिनू कोमला शरा नागनी डंगी तारा सिंह दे डेरे रहिंदे चोर लुटेरे जंगी जरूर बेग ने आख्या जनाब जिन्ने सरकार दे बागी ने सारे तारा सिंह वावाले दे डेरे रहिंदे ने मेरियां घोड़ियां दे चोर बाबे तारा सिंह दे कोल ने जिन्ने तुहाडे बागी ने सब तारा सिंह दे कोल ने जे कोई प्रबंध ना कीता गया राज नू खतरा हो सकदा है सरकार नू खतरा हो सकदा है जनाब छेती प्रबंध कीता जाए उस वेले सूबेदार ने उस वेले मालिक ने उस वेले गवर्नर पंजाब ने अपने सारे सिपाही बुलाए अपने सारे फौजी बुलाए बाबे तारा सिंह नू बन के लियाउण लई बाबे तारा सिंह नू मार के पेश करन लई लियाउण वास्ते जिवें अपने फौजियां नू ताईद करदा है हबारदा है उस वेले दा सीन मेरे साथी एवं बयान कर रहे हैं सुन गल चौधरी दी यारी खान बहादुर बोलिया इस्लाम दी राखी लई अपने दिल दा तारा खोलिया खादम सिखी दा कहिंदा तां मैं खुशी मनाउणी कोई जावे मर्द बली तारा सिंह दी अड़ख मकाउणी सुन गल चौधरी दी यारी खान बहादुर बोलिया इस्लाम दी राखी लई अपने दिल दा तारा खोलिया खादम सिखी दा कहिंदा तां मैं खुशी मनाउणी कोई जावे मर्द बली तारा सिंह दी अड़ख मकाउणी उस नेर मचा रखिया कहिंदा मोमन उगण नी देणे इस्लाम दे हंसा नू कहिंदा मोती चुगण नी देणे जिउंदा रड़के ना उस दी जड़ों अखाड़ छाउणी कोई जावे मर्द बली तारा सिंह दी अड़ख मकाउणी बकड़ियां नू वड वड के जेड़े रोज मार दे राड़ा साड़ी सरकार दिना जबरी पुट रहे ने वाड़ा जाए जो लड़ सकता जिसनू आउंदी तेग चलाउणी कोई जावे मर्द बली तारा सिंह दी
ਵਾਲ ਖਮਕਾਉਣੀ ਜਿਨ ਸਾਡੇ ਚੌਧਰੀ ਦੀ ਕੁੱਟ ਕੇ ਪੱਗ ਜਲੇ ਵਿੱਚ ਪਾਈ ਜਿਨ ਤਰਲੇ ਕਰਦੇ ਦੀ ਪੇਟੀ ਥਾਣੇਦਾਰ ਦੀ ਲਾਈ ਕੋਈ ਦਵੇ ਅੜੰਬਾ ਜੋ ਲਾਉਂਦੇ ਉਸ ਨੂੰ ਫੜ ਕੇ ਤੌਣੀ ਹੋਈ ਜਾਵੇ ਮਰਦ ਬਲੀ ਤਾਰਾ ਸਿੰਘ ਦੀ ਵਾਲ ਖਮਕਾਉਣੀ ਰੁਤਬੇ ਕਰ ਉੱਚੇ ਦਿਆਂ ਡਿਊਟੀ ਜੋ ਪੂਰੀ ਭੁਗਤਾਵੇ ਤਾਰਾ ਸਿੰਘ ਯੋਧੇ ਦਾ ਜਿਹੜਾ ਵੱਢ ਕੇ ਸਿਰ ਲੈ ਆਵੇ ਉਹ ਸਰਕਾਰੀ ਫੌਜਾਂ ਚ ਇੱਜ਼ਤ ਕਿਸੇ ਨੇ ਉਸਦੀ ਟੌਣੀ ਹੋਈ ਜਾਵੇ ਮਰਦ ਬਲੀ ਤਾਰਾ ਸਿੰਘ ਦੀ ਵਾਲ ਖਮਕਾਉਣੀ ਜੋ ਬੈਠਾ ਆਕੜ ਕੇ ਜੋ ਬੈਠਾ ਆਕੜ ਕੇ ਜਿਹੜਾ ਉਸਦੀ ਆਕੜ ਪੰਨੇ ਦਿੱਲੀ ਵਿੱਚ ਬੈਠੀ ਹੋਈ ਗੱਲ ਸਰਕਾਰ ਉਸ ਦੀ ਮੰਨੇ ਉਹ ਜਿੱਤ ਨਹੀਂ ਜਿੱਤ ਸਕਦਾ ਮਰਦੋ ਜਿਸਨੇ ਢਿੱਲ ਵਖਾਉਣੀ ਮਰਦੋ ਜਿਸਨੇ ਢਿੱਲ ਵਖਾਉਣੀ ਹੋਈ ਜਾਵੇ ਮਰਦ ਬਲੀ ਤਾਰਾ ਸਿੰਘ ਦੀ ਵਾਲ ਖਮਕਾਉਣੀ ਬੈਠਾ ਡਿਕਟੇਟਰ ਬਣ ਚਾਂਦਕ ਡਾਕੂ ਕਰਕੇ ਇਕੱਠੇ ਚਾਂਦਕ ਡਾਕੂ ਕਰਕੇ ਇਕੱਠੇ ਜੇ ਰੁਕੇ ਨਾ ਸਾਥੋਂ ਏ ਸਾਨੂੰ ਕਰਨ ਗਵਾਂਢੀ ਠੱਠੇ ਕੋਈ ਤਾਕਤ ਵਾਲੀ ਨਹੀਂ ਆਵੇ ਉਸਦੀ ਸ਼ਕਲ ਡਰਾਉਣੀ ਹੋਈ ਜਾਵੇ ਮਰਦ ਬਲੀ ਤਾਰਾ ਸਿੰਘ ਦੀ ਵਾਲ ਖਮਕਾਉਣੀ ਸਭ ਦੁਨੀਆਂ ਝੁਕ ਜਾਂਦੀ ਗਾੜੀ ਜਿੱਧਰ ਜਿੱਧਰ ਵੀ ਜਾਈਏ ਅਸੀਂ ਜਨਮੇ ਜੁੱਦਾਂ ਚ ਫਿਰ ਜੰਗ ਵੇਖ ਕਿਉਂ ਘਬਰਾਈਏ ਜੋ ਵੈਰੀ ਮੁਸਲਿਮ ਦਾ ਉਸਦੀ ਹਸਤੀ ਜੱਗੋਂ ਮਟਾਉਣੀ ਹੋਈ ਜਾਵੇ ਮਰਦ ਬਲੀ ਤਾਰਾ ਸਿੰਘ ਦੀ ਵਾਲ ਖਮਕਾਉਣੀ ਜੇ ਮਰ ਜੋ ਦੀਨ ਉਤੋਂ ਜਾ ਕੇ ਸਾਰ ਜਨਤ ਦੀ ਜਾਣੋ ਵੀ ਉਹ ਨਸ਼ੇ ਅੰਗੂਰਾਂ ਦੇ ਸੱਤਰ ਹੂਰਾਂ ਦੇ ਸੁਖ ਮਾਣੋ ਹਸਤੀ ਹਰ ਬੰਦੇ ਦੀ ਹਸਤੀ ਹਰ ਬੰਦੇ ਦੀ ਉਹ ਜਗ ਤੇ ਵਾਰ ਵਾਰ ਨਹੀਂ ਆਉਣੀ ਹੋਈ ਜਾਵੇ ਮਰਦ ਬਲੀ ਤਾਰਾ ਸਿੰਘ ਦੀ ਵਾਲ ਖਮਕਾਉਣੀ ਮਾਂ ਵਰ ਨੂੰ ਜਾਣ ਲਈ ਤੁਰ ਪੋ ਹੱਸ ਖੁਦਾ ਦਿਓ ਯਾਰੋ ਮੁੜ ਕੇ ਸਿੱਖ ਕੁਸਕਣ ਨਾ ਐਸੀ ਤੇਗ ਮੈਦਾਨੇ ਮਾਰੋ ਜੋ ਜੋ ਠੀਕ ਕਹੋ ਝੂਠੀ ਨਹੀਂ ਰਿਪੋਰਟ ਲਿਖਾਉਣੀ ਹੋਈ ਜਾਵੇ ਮਰਦ ਬਲੀ ਤਾਰਾ ਸਿੰਘ ਦੀ ਵਾਲ ਖਮਕਾਉਣੀ ਗੱਲ ਸੁਣ ਕੇ ਹਾਕਮ ਦੀ ਸਭ ਨੇ ਕਿਆ ਕਦੋਂ ਦੱਸ ਜਾਈਏ ਕਿਸ ਦੀ ਗੱਲ ਕਰਦੇ ਹੋ ਜਿਸ ਨੂੰ ਕੋ ਹੱਥੀ ਫੜ ਲਿਆਈਏ ਜੋ ਜਗੇ ਨਾ ਜੋਗੀ ਨੂੰ ਗੱਲ ਨਹੀਂ ਮੱਖਣ ਸਲੱਖਣਾ ਗਾਉਣੀ ਹੋਈ ਜਾਵੇ ਮਰਦ ਬਲੀ ਤਾਰਾ ਸਿੰਘ ਦੀ ਵਾਲ ਖਮਕਾਉਣੀ ਹੁਣ ਸੂਬਾ ਖਾਨ ਬਹਾਦਰ ਜ਼ਕਰੀਆ ਖਾਨ ਗਵਰਨਰ ਪੰਜਾਬ ਆਪਣੇ ਚੋਣਵੇਂ ਜੋਧੇ ਭੇਜੇਗਾ ਜਿਹੜਾ ਜਿਹਦਾ ਜੋੜਾ ਆਵੇਗਾ ਇਤਿਹਾਸ ਵਿੱਚ ਬਿਆਨ ਕੀਤਾ ਜਾਏਗਾ ਅੱਜ ਦੇ ਦੀਵਾਨ ਵਿੱਚ ਮੇਰਾ ਸਾਥ ਦੇ ਰਹੇ ਸਨ ਦਸ਼ਮੇਸ਼ ਨਗਰੀਆ ਮੱਖਣ ਸਿੰਘ ਅਤੇ ਕਸ਼ਮੀਰ ਸਿੰਘ ਕੋਮਲ ਅਤੇ ਮੇਰਾ ਚੰਗਾ ਭਤੀਜਾ ਸੁਲੱਖਣ ਸਿੰਘ ਰਿਆੜ ਜਿਹਦੇ 'ਤੇ ਮੈਨੂੰ ਬੜੇ ਮਾਣ ਨੇ ਕਦੇ ਕਦੇ ਲੋੜ ਪਵੇ ਨਾ ਫਿਰ ਲੈਕਚਰ ਵੀ ਮੇਰੇ ਥਾਂ ਇਹੀ ਬੱਚਾ ਦਿੰਦਾ ਹੈ ਅਗਲਿਆਂ ਛੰਦਾਂ 'ਚ ਇਹਦੀ ਵੰਨਗੀ ਵੀ ਸਿਖਾਲਾਂਗੇ ਇਸ ਵਾਸਤੇ ਹੁਣ ਸੁਣੋਗੇ ਅਗਲੇ ਪਾਸੇ ਵੀ ਫੌਜ ਆਈ ਕਿਹੜੀ ਬੰਦਾ ਆਇਆ ਕਿਹੜਾ ਜਵਾਨ ਆਇਆ ਕਿਹੜਾ ਸਿੰਘ ਲੜੇ ਕਿਵੇਂ ਇਹ ਅਗਲੇ ਪਾਸੇ ਬਿਆਨ ਕੀਤਾ ਜਾਏਗਾ ਪਰ ਮੈਂ ਦੋ ਲਾਈਨਾਂ ਇਸ ਤੋਂ ਪਹਿਲਾਂ ਕਸ਼ਮੀਰ ਸਿੰਘ ਕੋਮਲ ਤੋਂ ਕਹਾਉਣੀਆਂ ਚਾਹੁੰਦਾ ਇਹ ਲਾਈਨਾਂ ਕਰਨੈਲ ਸਿੰਘ ਪਾਰਸ ਨੇ ਲਿਖੀਆਂ ਕੈਨੇਡਾ ਵਿੱਚ ਬੈਠਿਆਂ ਨੇ ਲਿਖੀਆਂ ਉਹਨਾਂ ਪਿਆਰ ਨਾਲ ਭੇਜੀਆਂ ਨੇ ਅਤੇ ਤੁਸੀਂ ਸੁਣੋ ਕਸ਼ਮੀਰ ਸਿੰਘ ਕੋਮਲ ਤੋਂ ਇਉਂ ਬਿਆਨ ਕੀਤਾ ਜਾ ਰਿਹਾ ਜਿੱਥੇ ਤਪ ਕੀਤਾ ਪੀਰਾਂ ਗੁਰੂਆਂ ਮਹਾਤਮਾ ਨੇ ਹੁੰਦਾ ਅਸਥਾਨ ਜੋਗ ਪੂਜਣੇ ਮਰੀਦਾਂ ਜਿਉਂਦਿਆਂ ਬਿਸ਼ਕ ਹੋਣ ਚੰਮ ਦੇ ਚਲਾਏ ਸਿੱਕੇ ਨਾਮ ਨਾ ਨਿਸ਼ਾਨ ਰਹਿੰਦਾ ਪਾਂਬਰਾ ਪਲੀਦਾਂ ਕਿਸ਼ਤਾਂ ਚੁਕਾਈਆਂ ਜਾਵੇ ਦੇ ਕੇ ਸਿਰ ਖਾਲਸਾ ਸਾਡੇ ਕੋਲ ਪਿਆ ਥੱਬਾ ਸਾਂਭਿਆ ਰਸੀਦਾਂ ਦਾ ਪਾਰਸਾ ਮਹਾਨ ਮੇਲੇ ਲੱਗਦੇ ਹਮੇਸ਼ ਰਹਿਣੇ ਜਿਹੜੀ ਜਗ੍ਹਾ ਉੱਤੇ ਖੂਨ ਡੁੱਲਿਆ ਸ਼ਹੀਦਾਂ ਲਾਹੌਰ ਤੋਂ ਮੋਮਨ ਖਾਂ ਦੀ ਜਰਨੈਲੀ ਵਿੱਚ 2000 ਬੰਦਾ ਤਿਆਰ ਹੋਇਆ ਉਹਨਾਂ ਦੇ ਨਾਲ ਤੱਕੀ ਬੇਗ ਜਰਨੈਲ ਜਿਹਦਾ ਸਾਰਾ ਸਰੀਰ ਲੋਹੇ ਦੀ ਸੰਜੋਅ ਵਿੱਚ ਮੜਿਆ ਰਹਿੰਦਾ ਹੈ ਇਹ ਸਾਰੀ ਖਬਰ ਲੈ ਕੇ ਇੱਕ ਸਿੱਖ ਬਾਬੇ ਤਾਰਾ ਸਿੰਘ ਕੋਲ ਨੱਸ ਕੇ ਪਹੁੰਚ ਗਿਆ ਇਹਨੇ ਆਖਿਆ ਬਾਬਾ ਜੀ 2000 ਬੰਦਾ ਮੋਮਨ ਖਾਂ ਦੀ ਜਰਨੈਲੀ ਵਿੱਚ ਲਾਹੌਰ ਤੋਂ ਚੜ੍ਹ ਕੇ ਆ ਰਿਹਾ ਹੈ ਤੁਹਾਨੂੰ ਤਿਆਰੀ ਕਰਨੀ ਚਾਹੀਦੀ ਹੈ ਜਿਸ ਵੇਲੇ ਗੱਲ ਬਾਬੇ ਤਾਰਾ ਸਿੰਘ ਦੇ ਡੇਰੇ ਵਿੱਚ ਸੁਣੀ ਗਈ ਬਹੁਤ ਸਾਰਿਆਂ ਸਿੱਖਾਂ ਨੇ ਬਾਬੇ ਤਾਰਾ ਸਿੰਘ ਕੋਲ ਆਣ ਕੇ ਬੇਨਤੀ ਕੀਤੀ ਬਾਬਾ ਜੀ ਸਾਡੀ ਰਾਏ ਹੈ ਕਿ ਕੁਝ ਦਿਨ ਡੇਰਾ ਖਾਲੀ ਕਰ ਜਾਈਏ
डेरा छड़ के चले जाइए, वैरी भाल के चले जाएंगे, फिर आके डेरा मल लवेंगे। बाबे तारा सिंह ने यह गल सुन के आख्या, मरदो असी तो चमकौर साहब वाला साका दरवाना है, जे 40 सिंह 10 लख ना लड़ सकते ने फिर 52 सिंह 2000 ना लड़ सकते ने, जिहड़ा जाना चाहुंदा वह चलिया जाए, जिहड़ा शहीदी पाउण दे चा नाल बैठा है वह साडे कोल रहे। बाबे तारा सिंह साहब ने जिवें वंगारिया सूरमियां नूं, जिवें सूरमे एक एक करके बाबे तारा सिंह दे सामने आए, किहड़ा सूरमा किहड़े पिंड दा सी, किहड़ा सूरमा किहड़े पिंड दा सी, सारे सूरमियां दा वर्णन इस छंद विच है। और बाबा जी दे हुक्म नूं मन के सूरमे मरन लई इह शहीदी लीक किवें टपदे ने, उस वेले दा छंद है कि जिन आउणा है वह अगे आई जाए, जिन्हें मौत विहाउणी उह रहे, जिन्हें मौत नाल प्यार नहीं करना वह चलिया जाए। बाबे तारा सिंह साहब ने जिवें आख्या, मेरे साथी मक्खण सिंह दशमेश नगरिया, कश्मीर सिंह कोमल भांबड़ी वाला ते सलखण सिंह रियाड़, हे ऐं बयान करते हैं, मोमन खान लाहौर तो जदों चढ़िया कहिंदा सिखी दा नाम मिटा दियांगा, चढ़िया 2000 जवान लेके कहिंदा दीन तो जिंद लटा दियांगा, लीक खिच जमीन ते कहे बाबा सिख धर्म तो जिंदगी लाई जावे, दुनिया विच कमजोरां दी थां कोई नहीं, जिन्ने मौत विहाउणी अगे आई जावे, मोमन खान लाहौर तो जदों चढ़िया कहिंदा सिखी दा नाम मिटा दियांगा, चढ़िया 2000 जवान लेके कहिंदा दीन तो जिंद लटा दियांगा, लीक खिच जमीन ते कहे बाबा सिख धर्म तो जिंदगी लाई जावे, दुनिया विच कमजोरां दी थां कोई नहीं, जिन्ने मौत विहाउणी अगे आई जावे, लख ना लड़न नूं तैयार चाहिए जेड़ा गुरु दा सिख महान होवे, लेखे धर्म दे लगदा ओह बंदा सच बोल दी जी दी जुबान होवे, नवें बादशाह जगत नूं दस गए ने लेखे धर्म दे जिंदगी लाई जावे, दुनिया विच कमजोरां दी थां कोई नहीं, जिन्ने मौत विहाउणी अगे आई जावे, बाबे बघेल सिंह ने ओदे वांग लखमीर सिंह करे सिंगो, कैर हुंदा ए कंड विखावे जेड़ा योदा सैकड़े मार के मरे सिंगो, माली सिंह गुरबख्श पढ़ाने वाला तीर पत्थे विच मांझ के पाई जावे, दुनिया विच कमजोरां दी थां कोई नहीं, जिन्ने मौत विहाउणी अगे आई जावे, सिंह ते बादल सिंह रत्तो कहने मेघ सिंह मद्दर किधरे गाजदा सी, गेजा सिंह बुलाका सिंह सांगने दा विच्चे भीम सोदा ढोल वजदा सी, शेर सिंह ते सूबा सिंह कंग पिंड दे उपमा ओनी थोड़ी जिन्नी गाई जावे, दुनिया विच कमजोरां दी थां कोई नहीं, जिन्ने मौत विहाउणी अगे आई जावे, जिंद लटाण दारे छेवें पातशाह ने जड़ियां कीतियां ने ओना करनियां नू जग जान दारे, बैरी मुड़े जो कन्ना नू हाथ लावे भाजी आसी शारीकां नू पाई जावे, दुनिया विच कमजोरां दी थां कोई नहीं, जिन्ने मौत विहाउणी अगे आई जावे, सारे डेरे दे सिंह तैयार हो पे कहिंदे छड के पैजो जाकारियां नू, जोगा सिंह ते सुंदर सिंह पे गर्जन गाज सिंह के तोड़ांगे तारियां नू, ओ हिम्मत करो ते फेर चमकौर वाली मुड़के वारी नू चाकी वखाई जावे, दुनिया विच कमजोरां दी थां कोई नहीं, जिन्ने मौत विहाउणी अगे आई जावे, पुत्र खान मारीद वर्गे सारे खंडे दी तार लंघाई चलो, चप्पा चप्पा जमीन ते रंग चढ़ गए उत्ते वस्ती शहीदां दी पाई जावे, दुनिया विच कमजोरां दी थां कोई नहीं, जिन्ने मौत विहाउणी अगे आई जावे, जिन्ना नूं फिकर न्याणियां दा घर वाल
ਗੁਰੂ ਸਦਾ ਲਈ ਜਿੰਨਾ ਹੋਣਾ ਗੱਲਾਂ ਸਿਰੇ ਕਮਜ਼ੋਰਾਂ ਤੋਂ ਚੜਦੀਆਂ ਨਹੀਂ ਜਿੱਥੋਂ ਸਿੰਘਾਂ ਨੂੰ ਹੋਵੇ ਨਾ ਸ਼ੂਟ ਕਰਦੀ ਉੱਥੋਂ ਬਸਤੀ ਵਿਰੋਧੀ ਦੀ ਢਾਈ ਜਾਵੇ ਦੁਨੀਆਂ ਵਿੱਚ ਕਮਜ਼ੋਰਾਂ ਦੀ ਥਾਂ ਕੋਈ ਨਹੀਂ ਜਿੰਨੇ ਮੌਤ ਵਿਆਉਣੀ ਅੱਗੇ ਆਈ ਜਾਵੇ ਜਾਗੇ ਜਿੰਨਾ ਸ਼ਹੀਦਾਂ ਵਿੱਚ ਨਾਮ ਦੇਣਾ ਆਵੋ ਜਿੰਨਾ ਕੁਝ ਕਰਨੀਆਂ ਕਰਨੀਆਂ ਨੇ ਲੱਗੇ ਪੈਣ ਕੁਦਾੜ ਕੇ ਸ਼ੇਰ ਦੂਲੇ ਜਿੰਨਾ ਜੰਗ ਵਿੱਚ ਚੁੰਗੀਆਂ ਭਰਨੀਆਂ ਨੇ ਨੰਬਰ ਵਰਨਾ ਸਾਡੀਆਂ ਦੁਸ਼ਮਣਾਂ ਦੇ ਜਿੱਤੇ ਆਪਣੀ ਦੀ ਬਾਜੀ ਲਾਈ ਜਾਵੇ ਮਰਦ ਤੁਰਨਾ ਲੱਗੇ ਮੌਤ ਖਾੜਿਆਂ ਨੂੰ ਲਾਗੇ ਡੇਰੇ ਦੇ ਮਾਲੇ ਲਿਆ ਮੋਰਚਾ ਨੂੰ ਸ਼ੇਰ ਪੈਣਗੇ ਭੇਡਾਂ ਦੇ ਵਾੜਿਆਂ ਨੂੰ ਮੱਖਣ ਸੇ ਲੱਖਣੋਂ ਵਧੋ ਅੱਗੇ ਪੂਰਨ ਜੋਗੀਆਂ ਦੀ ਟਾਹਰ ਲਾਈ ਜਾਵੇ ਦੁਨੀਆਂ ਵਿੱਚ ਕਮਜ਼ੋਰਾਂ ਦੀ ਥਾਂ ਕੋਈ ਨਹੀਂ ਜਿੰਨੇ ਮੌਤ ਵਿਆਉਣੀ ਅੱਗੇ ਆਈ ਜਾਵੇ ਜਿਹੜੇ ਸੂਰਮੇ ਮਾਰਨ ਮਰਨ ਲਈ ਤਿਆਰ ਹੋਏ ਉਹਨਾਂ ਦੇ ਕੁਝ ਚੁਣਵੇਂ ਨਾਂ ਇਹ ਨੇ ਮੈਂ ਚਾਹੁੰਦਾ ਹੈ ਉਹ ਨਾਂ ਪੜ੍ਹਿਆ ਲਿਖਿਆ ਮੁੰਡਾ ਸੁਲੱਖਣ ਸਿੰਘ ਤੁਹਾਨੂੰ ਸੁਣਾ ਦੇਵੇ ਨਾਲੇ ਪਤਾ ਲੈ ਸਕੋ ਕਿ ਮੇਰੇ ਨਾਲ ਮੇਰੇ ਥਾਂ ਕੰਮ ਕਰਨ ਵਾਲਾ ਜੇ ਕੋਈ ਜ਼ਰੂਰਤ ਰੱਖਦਾ ਉਹ ਹੈ ਸੁਲੱਖਣ ਹੁਣ ਸੁਲੱਖਣ ਸਿੰਘ ਤੋਂ ਸੁਣ ਲਓ ਉਹ ਨਾਮਵਰ ਯੋਧੇ ਕਿਹੜੇ ਨੇ ਜਿਹੜੇ ਬਾਬਾ ਜੀ ਦੇ ਹੁਕਮ ਨਾਲ ਮੌਤ ਟੱਪ ਗਏ ਲਕੀਰ ਟੱਪ ਗਏ ਮੌਤ ਵਾਲੀ ਉਹ ਇਹ ਸਨ ਸੁਣੋ ਮੌਤ ਦੀ ਲਕੀਰ ਟੱਪਣ ਵਾਲਿਆਂ ਦੀ ਗਿਣਤੀ ਇਤਿਹਾਸਕਾਰਾਂ ਨੇ 52 ਲਿਖੀ ਹੈ ਕੁਝ ਮੁਖੀ ਸਿੰਘਾਂ ਦੇ ਨਾਂ ਅਤੇ ਉਹਨਾਂ ਦੇ ਪਿੰਡਾਂ ਦੇ ਨਾਂ ਇਸ ਪ੍ਰਕਾਰ ਨੇ ਲਖਮੀਰ ਸਿੰਘ ਜੀ ਕਰਿਆਲਾ ਸਰਦਾਰ ਅਮਰ ਸਿੰਘ ਜੀ ਪੁੱਸੇ ਮਾਲੀ ਸਿੰਘ ਅਤੇ ਗੁਰਬਖਸ਼ ਸਿੰਘ ਪੜਾਣੇ ਵਾਲੇ ਸਰਦਾਰ ਭੀਮ ਸਿੰਘ ਅਤੇ ਬਾਦਲ ਸਿੰਘ ਰੱਤੋ ਕਿਆਂ ਦੇ ਮੇਘ ਸਿੰਘ ਜੀ ਮੱਦਰਾਂ ਦਾ ਹਾਤਾ ਸਿੰਘ ਚੂੰਗ ਬਲਾਕਾ ਸਿੰਘ ਸਾਂਗਣਾ ਜੋਤ ਸਿੰਘ ਜੀ ਨਾਰੋਵਾਲ ਮੇਹਰ ਸਿੰਘ ਜੀ ਤੁੰਗ ਜੋਗਾ ਸਿੰਘ ਅਤੇ ਸੁੰਦਰ ਸਿੰਘ ਨਿਰੰਜਣ ਸਿੰਘ ਗਜ ਸਿੰਘ ਜੀ ਚਾਲ ਕੇਰ ਸਿੰਘ ਜੀ ਹੇਰ ਸ਼ੇਰ ਸਿੰਘ ਅਤੇ ਸੂਬਾ ਸਿੰਘ ਕੰਗ ਪਿੰਡ ਦੇ ਸ਼ਰਨ ਸਿੰਘ ਜੀ ਆਦਿ ਮੌਤ ਦੀ ਲਕੀਰ ਟੱਪ ਗਏ ਉੱਧਰ 2000 ਫੌਜ ਚੜ੍ਹ ਕੇ ਆ ਗਈ ਇੱਧਰ ਸਿੰਘ ਵਾਹ ਪਿੰਡ ਵਿੱਚ ਬਾਬਾ ਜੀ ਦੇ ਡੇਰੇ ਦੇ ਦੁਆਲੇ ਦੁਆਲੇ ਮੋਰਚੇ ਪੁੱਟ ਕੇ ਆਉਣ ਵਾਲੇ ਵੈਰੀ ਦੀ ਉਡੀਕ ਕਰ ਰਹੇ ਸਨ ਜਿਸ ਵੇਲੇ ਤੜਕਸਾਰ ਇਹ 2000 ਫੌਜ ਜਿਨ੍ਹਾਂ ਦੀ ਅਗਵਾਈ ਮੋਮਨ ਖਾਨ ਜਰਨੈਲ ਕਰ ਰਿਹਾ ਸੀ ਜਿਨ੍ਹਾਂ ਦਾ ਆਗੂ ਬਣਿਆ ਹੋਇਆ ਸੀ ਮੋਮਨ ਖਾਨ ਤੱਕੀ ਬੇਗ ਜਵਾਨ ਜਿਹੜਾ ਸਾਰਾ ਲੋਹੇ ਵਿੱਚ ਮੜਿਆ ਹੋਇਆ ਸੀ ਇਹ ਮਾਰੋ ਮਾਰ ਕਰਦਾ ਜੈ ਅਲੀ ਦੇ ਨਾਅਰੇ ਲਾਉਂਦੇ ਅੱਗੇ ਆ ਰਹੇ ਸਨ ਜਦੋਂ ਆਏ ਡੇਰੇ ਦੇ ਲਾਗੇ ਇਹਨਾਂ ਨੇ ਹੱਲਾ ਬੋਲਿਆ ਜਿਵੇਂ ਮੁੱਠ ਪੇੜ ਹੋਇਆ ਜਿਵੇਂ ਸੂਰਮੇ ਵੱਧ ਵੱਧ ਕੇ ਇੱਕ ਦੂਜੇ ਤੇ ਪਏ ਸਤਿ ਸ੍ਰੀ ਅਕਾਲ ਦੇ ਛੱਡ ਕੇ ਜਕਾਰੇ ਮੋਰਚਿਆਂ 'ਚ ਬੈਠੇ ਹੋਏ ਸਿੰਘਾਂ ਨੇ ਜਿਵੇਂ 2000 ਫੌਜ 'ਤੇ ਹਮਲਾ ਕੀਤਾ ਉਸ ਵੇਲੇ ਦਾ ਹਾਲਾਤ ਇਸ ਕਵਿਤਾ ਵਿੱਚ ਹੇ ਕਿਉਂ ਬਿਆਨ ਕੀਤਾ ਜਾ ਰਿਹਾ ਕੀਤਿਆਂ ਬਿਨ ਕਰਤੂਤ ਦੇ ਕੋਈ ਨਹੀਂ ਮੰਨਦਾ ਵਰਦੀ ਵੇਖੀ ਕਿਸੇ ਨਾਲ ਬਿਨ ਬਾਦਲ ਬਰਸਾਤ ਹੱਲਾ ਬੋਲਿਆ ਜੈ ਅਲੀ ਕਹੀ ਕੇ ਜਾਫਰ ਬੇਗੁਹਰਾ ਅੱਗੋ ਸਿੰਘਾਂ ਨੇ ਜਕਾਰੇ ਛੱਡ ਪਏ ਭਾਜੀਆਂ ਮੋੜਨ ਨੂੰ ਕਿਤੇ ਤੀਰ ਬਈ ਕਿਤੇ ਤੀਰ ਪੱਥਿਆ ਜੋ ਨਿਕਲੇ ਕਿਤੇ ਤਲਵਾਰ ਚਮਕੀ ਕੋਈ ਆਖਦਾ ਨੀ ਕਾਫਰ ਛੱਡਣੇ ਕੋਈ ਕੇ ਧਰਮ ਰੱਖਣਾ ਇੱਕ ਪਾਸੇ ਸੀ ਹੱਲਾ ਬੋਲਿਆ ਜੈ ਅਲੀ ਕਹੀ ਕੇ ਜਾਫਰ ਬੇਗੁਹਰਾ ਅੱਗੋ ਸਿੰਘਾਂ ਨੇ ਜਕਾਰੇ ਛੱਡ ਤੇ ਭਾਜੀਆਂ ਮੋੜਨ ਨੂੰ ਕਿਤੇ ਤੀਰ ਬਈ ਕਿਤੇ ਤੀਰ ਪੱਥਿਆ ਜੋ ਨਿਕਲੇ ਕਿਤੇ ਤਲਵਾਰ ਚਮਕੀ ਕੋਈ ਆਖਦਾ ਨੀ ਕਾਫਰ ਛੱਡਣੇ ਕੋਈ ਕੇ ਧਰਮ ਰੱਖਣਾ ਇੱਕ ਪਾਸੇ ਸੀ ਨਮਾਜ਼ ਦੇ ਆਦਿ ਇੱਕ ਪਾਸੇ ਨਿਤ ਨੇਮੀ ਨੇ ਰਾਤ ਰਹਿੰਦੀ ਸੀ ਅਜੇ ਤਿੰਨ ਕਾੜੀ ਨਾ ਰਾਤੜੀ ਦਾ ਚੌਥਾ ਪੈਰ ਸੀ ਉਹ ਸ਼ਾਹੀ ਫੌਜ ਦੇ ਬਹਾਦਰ ਫੌਜੀ ਪੁੱਜ ਗਏ ਲਾਹੌਰ ਸ਼ਹਿਰ ਤੋਂ ਜਿਹੜੇ ਕਸਮ ਤੁਰੇ ਸੀ ਖਾ ਗਏ 1700 ਨੀ ਜਿਉਂਦਾ ਛੱਡਣਾ ਵਾ ਪਿੰਡ ਦੇ ਕੋਲ ਜਦ ਪਹੁੰਚੇ 1700 ਦੇ ਡੇਰੇ ਆਣ ਕੇ ਮਾਸ ਖਾਣ
ਨੂੰ ਮਾਸ ਖਾਣ ਨੂੰ ਕਾਲੀ ਨਾ ਗਿਰ ਜਾ ਪੈ ਗਈ ਨਾ ਸ਼ੂਟ ਵੱਟ ਕੇ ਤੀਰ ਬੁੱਕੇ ਦੇ ਤੀਰ ਬੁੱਕੇ ਦੇ ਦਨਾਲੀਆਂ ਬੋਲੀਆਂ ਬੁੱਕੇ ਦੇ ਦਨਾਲੀਆਂ ਬੋਲੀਆਂ ਆਕੜੇ ਉੱਕੇ ਨੀ ਛੱਡਣੇ ਝਾਤੀ ਜਾਦ ਬਈ ਝਾਤੀ ਜਾਦ ਸੂਰਜ ਨੇ ਮਾਰੀ ਕਾਲੇ ਕਾਲੇ ਬੱਦਲਾਂ ਵਿੱਚੋਂ ਐਲੀ ਐਲੀ ਦੀ ਐਲੀ ਐਲੀ ਦੀ ਦੁਹਾਈ ਮੱਚ ਗਈ ਐਲੀ ਐਲੀ ਦੀ ਐਲੀ ਐਲੀ ਦੀ ਦੁਹਾਈ ਮੱਚ ਗਈ ਸੁਣ ਕੇ ਮੈਦਾਨ ਹੱਸਿਆ ਇੱਕ ਅੰਬਰੋਂ ਇੱਕ ਅੰਬਰੋਂ ਆਵਾਜ਼ ਜਿਹੀ ਆਈ ਸੁਣੀ ਭਾਗਾਂ ਵਾਲਿਆਂ ਨੇ ਹੁਣ ਕਈ ਬਈ ਹੁਣ ਕਈ ਰਾਂਝਿਆਂ ਦੀਆਂ ਹੀਰਾ ਡੰਡੀਆਂ ਹੋਣਗੀਆਂ ਲਾਗ ਮਹਿੰਦੀਆਂ ਲਾਗ ਮਹਿੰਦੀਆਂ ਤੁਰੇ ਜੋ ਗੱਭਰੂ ਮੌਤ ਨੂੰ ਕਈ ਵਾਰ ਲੈਣਗੇ ਤੱਕੀ ਬੇਗ ਸੀ ਤੱਕੀ ਬੇਗ ਸੀ ਲੋਹੇ ਵਿੱਚ ਮਾੜਿਆ ਆਪਣੇ ਦੇ ਉਹਨੂੰ ਮਾਣ ਸੀ ਉਹ ਫੇਰ ਜੁੱਟ ਪਏ ਫੇਰ ਜੁੱਟ ਪਏ ਜਵਾਨ ਦੁਆ ਤਰਾਂ ਦੇ ਛਿੰਜ ਪੈ ਦੀ ਨਾਰਿਆਂ ਨੇ ਟਾਲਾਂ ਸੈਂਕੜੇ ਟਾਲਾਂ ਸੈਂਕੜੇ ਤੇ ਗਾਂ ਨਾਲ ਟੁੱਟੀਆਂ ਸੈਂਕੜੇ ਤੇ ਗਾਂ ਨਾਲ ਟੁੱਟੀਆਂ ਸੂਰਮੇ ਕੇ ਜਿੰਦ ਵਾਰ ਗਏ ਤੱਕੀ ਬੇਗ ਨੂੰ ਤੱਕੀ ਬੇਗ ਨੂੰ ਮੋਹਨ ਖਾਂ ਆਖੇ ਅੱਗੇ ਵਧੋ ਜਿੱਤ ਲੈਣ ਲਈ ਸ਼ੇਰ ਤਾਰਾ ਸੋ ਸ਼ੇਰ ਤਾਰਾ ਸੋ ਜਦਰ ਵੀ ਪੈਂਦਾ ਬਈ ਸ਼ੇਰ ਤਾਰਾ ਸੋ ਸ਼ੇਰ ਤਾਰਾ ਸੋ ਜਦਰ ਵੀ ਪੈਂਦਾ ਇੱਜੜਾਂ ਨੂੰ ਪਾਲ ਲੰਘ ਜੇ ਤੱਕੀ ਬੇਗ ਨੇ ਤੱਕੀ ਬੇਗ ਨੇ ਸੁਣ ਲੈਣਾ ਬਾਤਾਂ ਆਪਣੇ ਮਾਲਕ ਤੋਂ ਹੱਥੀ ਛੇੜ ਕੇ ਹੱਥੀ ਛੇੜ ਕੇ ਬਾਬੇ ਵੱਲ ਵਧਿਆ ਬਾਬੇ ਨੇ ਨਿਸ਼ਾਨਾ ਲੈ ਲਿਆ ਸਿੱਧਾ ਮੁੱਖ ਚ ਸਿੱਧਾ ਮੁੱਖ ਵਿੱਚ ਨੇਜਾ ਮਾਰਿਆ ਕੱਢ ਦਿੱਤਾ ਤਾਲੂ ਪਾੜ ਕੇ ਤੱਕੀ ਬੇਗ ਨੂੰ ਤੱਕੀ ਬੇਗ ਨੂੰ ਕਰਾ ਤੇ ਦਰਸ਼ਨ ਸੱਤਰ ਹੂਰਾਂ ਦੇ ਹੱਥੀ ਮੋੜਿਆ ਹਾਥੀ ਮੋੜਿਆ ਪਿਛਾਂ ਨੂੰ ਉਸਨੇ ਮੂੰਹ ਵਿੱਚੋਂ ਮੱਝ ਨਿਕਲ ਖਾਨ ਮੋਮਨ ਖਾਨ ਮੋਮਨ ਮਜ਼ਾਕ ਨਾਲ ਆਖੇ ਮੋਮਨ ਮਜ਼ਾਕ ਨਾਲ ਆਖੇ ਕਿੱਥੋਂ ਚੂਪੇ ਪਾਨ ਖਾਨ ਜੀ ਕੱਟ ਕੇ ਕੱਟ ਕੇ ਹਸਤੀ ਖੁਦਾ ਦੀ ਰੱਖਤੀ ਜੜੋਂ ਪੱਟ ਕੇ ਇੱਥੇ ਬਾਬੇ ਸੋਹਣ ਸਿੰਘ ਕੁੱਕੇ ਵਾਲੀ ਨੇ ਲਿਖੀਆਂ ਹੋਈਆਂ ਚਾਰ ਲਾਈਨਾਂ ਬੜੀਆਂ ਮੌਕੇ ਤੇ ਢੁਕਦੀਆਂ ਨੇ ਉਹਨਾਂ ਇੱਕ ਬਿੱਤ ਵਿੱਚ ਲਿਖਿਆ ਇੱਕ ਮੁੱਠ ਛੋਲਿਆਂ ਦੀ ਖਾ ਕੇ ਤੇਰੇ ਲੰਗਰਾਂ ਚੋਂ ਕੂਰ ਕੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ ਤੇਰੇ ਦਰਬਾਰ ਵਿੱਚੋਂ ਧੂੜੀ ਲੈ ਕੇ ਜੋੜਿਆਂ ਦੀ ਠੋਕਰਾਂ ਨਵਾਬੀਆਂ ਨੂੰ ਲਾਵੇ ਤੇਰਾ ਖਾਲਸਾ ਪੰਜ ਘੁੱਟ ਪੀ ਕੇ ਤੇਰੇ ਬਾਟਿਓਂ ਪ੍ਰੇਮ ਵਾਲੇ ਮਸਤੇ ਹੋਏ ਹਾਥੀਆਂ ਨੂੰ ਢਾਵੇ ਤੇਰਾ ਖਾਲਸਾ ਪਵੇ ਕਿਤੇ ਲੋੜ ਜੇ ਨਿਸ਼ਾਨਾ ਅਜਮਾਵਣੇ ਦੀ ਹੱਸ ਹੱਸ ਛਾਤੀ ਮੂਹਰੇ ਡਾਵੇ ਤੇਰਾ ਖਾਲਸਾ ਜਦੋਂ ਤੱਕੀ ਬੇਗ ਜਰਨੈਲ ਆਪਣਾ ਹਾਥੀ ਛੇੜ ਕੇ ਵਾਰ ਕਰਦਾ ਹੋਇਆ ਬਾਬੇ ਤਾਰਾ ਸਿੰਘ ਉੱਤੇ ਵਾਰ ਕਰਨ ਲਈ ਅੱਗੇ ਵਧਿਆ ਬਾਬੇ ਤਾਰਾ ਸਿੰਘ ਸਾਹਿਬ ਨੇ ਵੇਖਿਆ ਇਹਦੇ ਵਾਰ ਰੋਕਦੇ ਨੇ ਵੇਖਿਆ ਵੀ ਇਹਦੇ ਨੇਜਾ ਹੋਰ ਕਿਤੇ ਕੰਮ ਨਹੀਂ ਕਰ ਸਕਦਾ ਲੈ ਕੇ ਨਿਸ਼ਾਨਾ ਬਾਬਾ ਤਾਰਾ ਸਿੰਘ ਸਾਹਿਬ ਨੇ ਤੱਕੀ ਬੇਗ ਦੇ ਮੂੰਹ ਵਿੱਚ ਨੇਜਾ ਮਾਰਿਆ ਇਹਦੇ ਤਾਲੂ ਵਿੱਚ ਤਸਾ ਦਿੱਤਾ ਇਹ ਪਿੱਛੇ ਮੁੜਿਆ ਇਹਨੇ ਆਪਣਾ ਹਾਥੀ ਪਿੱਛੇ ਮੋੜਿਆ ਇਹਦੇ ਮੂੰਹ ਚੋਂ ਜਦੋਂ ਲਹੂ ਨਿਕਲਦਾ ਵੇਖਿਆ ਮਿੱਝ ਵਗਦੀ ਵੇਖੀ ਮੋਮਨ ਖਾਂ ਮਖੌਲ ਨਾਲ ਕਹਿੰਦਾ ਖਾਨ ਜੀ ਸਗੋਂ ਪਾਨ ਚੂਬ ਰਹੇ ਜੇ ਦੁੱਖ ਦਾ ਮਾਰਿਆ ਪੀੜ ਦਾ ਮਾਰਿਆ ਤੱਕੀ ਬੇਗ ਕਹਿੰਦਾ ਹਾਂਜੀ ਤਾਰਾ ਸਿੰਘ ਪਾਨ ਵੰਡ ਰਿਹਾ ਬੜੇ ਮਿੱਠੇ ਅੱਗੇ ਹੋ ਤੇ ਤੁਸੀਂ ਵੀ ਨਜ਼ਾਰਾ ਲੈ ਸਕਦੇ ਹੋ ਜਿਵੇਂ ਮਰਦੇ ਮਰਦੇ ਤੱਕੀ ਬੇਗ ਨੇ ਮੋਮਨ ਖਾਂ ਨੂੰ ਆਖਿਆ ਉਸ ਵੇਲੇ ਦੀਆਂ ਲਾਈਨਾਂ ਮੇਰੇ ਸਾਥੀ ਐਂ ਬਿਆਨ ਕਰ ਰਹੇ ਹਨ ਹਾਕਮੋਂ ਗੁੱਸੇ ਹੋ ਸਾਡੇ ਟੋਰ ਵੇਖ ਕੇ ਅੱਗੇ ਹੋ ਮੁੜੋਗੇ ਉਹਦੇ ਜ਼ੋਰ ਵੇਖ ਕੇ ਊਣਾ ਨਹੀਂ ਉਹ ਆਦਮੀ ਮਹਾਨ ਖਾਨ ਜੀ ਤਾਰਾ ਸੋਚ ਪਾਉਂਦਾ ਮਿੱਠੇ ਪਾਨ ਖਾਨ ਜੀ ਹਾਕਮੋਂ ਗੁੱਸੇ ਹੋ ਸਾਡੇ ਟੋਰ ਵੇਖ ਕੇ ਅੱਗੇ ਹੋ ਮੁੜੋਗੇ ਉਹਦੇ ਜ਼ੋਰ ਵੇਖ ਕੇ ਊਣਾ ਨਹੀਂ ਉਹ ਆਦਮੀ ਮਹਾਨ ਖਾਨ ਜੀ ਤਾਰਾ ਸੋਚ ਪਾਉਂਦਾ ਮਿੱਠੇ ਪਾਨ ਖਾਨ ਜੀ ਮਾਰੋ ਤਲਵਾਰ
ਨੇਕੀਆਂ ਦੇ ਪੱਖ ਵੱਲੋਂ ਮੁੱਖ ਮੋੜੇ ਨਾ ਕਰਦਾ ਨੀ ਸੱਚ ਨੂੰ ਵਰਾਨ ਖਾਨ ਜੀ ਤਾਰਾ ਸੋਚ ਪਾਉਂਦਾ ਮਿੱਠੇ ਪਾਨ ਖਾਨ ਜੀ ਸ਼ਰਾ ਦੀ ਇਹ ਜੰਗ ਜਿੱਤਣੀ ਵੀ ਚਾਹੀਦੀ ਸੱਚੀ ਸੁੱਚੀ ਮੰਗ ਜਿੱਤਣੀ ਵੀ ਚਾਹੀਦੀ ਪੇੜ ਵਿੱਚੋਂ ਭੱਜਦੇ ਸ਼ਤਾਨ ਖਾਨ ਜੀ ਤਾਰਾ ਸੋਚ ਪਾਉਂਦਾ ਮਿੱਠੇ ਪਾਨ ਖਾਨ ਜੀ ਰੱਖਦਾ ਮਸ਼ਹਿਰਿਆਂ ਨੂੰ ਵੱਟ ਚਾੜ ਕੇ ਰੱਖਦਾ ਮਸ਼ਹਿਰਿਆਂ ਨੂੰ ਵੱਟ ਚਾੜ ਕੇ ਮੇਰਾ ਤਾਲੂ ਪਾੜ ਦਿੱਤਾ ਨੇ ਜਾ ਮਾਰ ਕੇ ਸਿਮਦਾ ਕਹਿੰਦਾ ਏ ਜਹਾਨ ਖਾਨ ਜੀ ਤਾਰਾ ਸੋਚ ਪਾਉਂਦਾ ਮਿੱਠੇ ਪਾਨ ਖਾਨ ਜੀ ਜਾਪੋ ਤੁਸੀਂ ਨੇਕੀਆਂ ਤੋਂ ਦੂਰ ਰਹਿੰਦੇ ਹੋ ਕਹਿੰਦਾ ਨੇਕੀ ਤੁਸੀਂ ਬੜੀ ਕਹਿੰਦੇ ਹੋ ਧਰਮ ਦੇ ਉਹ ਜਿੱਤ ਦਾ ਮੈਦਾਨ ਖਾਨ ਜੀ ਤਾਰਾ ਸੋਚ ਪਾਉਂਦਾ ਮਿੱਠੇ ਪਾਨ ਖਾਨ ਜੀ ਆਉਂਦਾ ਨੀ ਯਕੀਨ ਜਾ ਕੇ ਆਪ ਤੱਕ ਲੋ ਜਿਸਮ ਦਾ ਪੈਮਾਨਾ ਉਹਦਾ ਨਾਪ ਤੱਕ ਲੋ ਤੇਰੇ ਤੋਂ ਵੀ ਵੱਧ ਬਲਵਾਨ ਖਾਨ ਜੀ ਤਾਰਾ ਸੋਚ ਪਾਉਂਦਾ ਮਿੱਠੇ ਪਾਨ ਖਾਨ ਜੀ ਸਾਰੀ ਅੰਨ ਜਲ ਤੂੰ ਗੱਲ ਨੂੰ ਵਿਗਾੜੀ ਦਾਰੀ ਥੋੜੀ ਗੱਲ ਤੂੰ ਹੱਕ ਲਈ ਜਿੱਤ ਦੀ ਚਟਾਨ ਖਾਨ ਜੀ ਹੱਕ ਲਈ ਜਿੱਤ ਦੀ ਚਟਾਨ ਖਾਨ ਜੀ ਤਾਰਾ ਸੋਚ ਪਾਉਂਦਾ ਮਿੱਠੇ ਪਾਨ ਖਾਨ ਜੀ ਮੱਖਣ ਸਲੱਖਣ ਵਾਲੀ ਗੱਲ ਟੋਕੇ ਨਾ ਝੂਠੇ ਝਾਠੇ ਕੜਕੇ ਕਾਨੂੰਨ ਠੋਕੇ ਨਾ ਕੁਝ ਕਹਿੰਦੇ ਆ ਤੱਕੀ ਵੇਖਦੇ ਸਰੀਰ ਦੀ ਜਾਨ ਮੁੱਕਦੀ ਜਾਪੀ ਇਹ ਬੇਜਾਨ ਹੋ ਗਿਆ ਮੂੰਹ ਵਿੱਚੋਂ ਮਿੱਝ ਵਗ ਵਗ ਕੇ ਮੂੰਹ ਵਿੱਚੋਂ ਤਾਲੂ ਵਿੱਚੋਂ ਲਹੂ ਵਗ ਵਗ ਕੇ ਇਹ ਬੇਹੋਸ਼ ਹੋ ਕੇ ਧਰਤੀ 'ਤੇ ਡਿੱਗਾ ਦੇ ਪ੍ਰਾਣ ਦੇ ਗਿਆ ਜਦੋਂ ਤੱਕੀ ਬੇਗ ਇੱਕ ਮੰਨਿਆ ਹੋਇਆ ਜਰਨੈਲ ਮਾਰਿਆ ਗਿਆ ਉਸ ਵੇਲੇ ਮੋਮਨ ਖਾਨ ਨੇ ਆਪਣੇ ਭਤੀਜੇ ਨੂੰ ਵੰਗਾਰਿਆ ਮਰੀਦ ਖਾਨ ਨੂੰ ਆਖਿਆ ਓਏ ਮਰੀਦ ਖਾਨ ਅੱਗੇ ਹੋ ਤੂੰ ਕਿਹੜੇ ਵਕਤ ਵਾਸਤੇ ਕਿਹੜੇ ਵੇਲੇ ਵਾਸਤੇ ਜ਼ੋਰ ਬਚਾਇਆ ਹੋਇਆ ਹੈ ਤੱਕੀ ਬੇਗ ਦੇ ਮਰ ਜਾਣ ਤੋਂ ਬਾਅਦ ਮਰੀਦ ਖਾਨ ਮੁਕਾਬਲੇ ਵਿੱਚ ਆਉਂਦਾ ਹੈ ਮਰੀਦ ਖਾਨ ਜਾਲੀ ਦੇ ਨਾਰੇ ਮਾਰਦਾ ਹੋਇਆ ਅੱਗੇ ਵਧਿਆ ਇਹ ਸਿੱਧਾ ਬਾਬਾ ਤਾਰਾ ਸਿੰਘ ਨਾਲ ਲੋਹਾ ਲੈਣਾ ਚਾਹੁੰਦਾ ਸੀ ਇਹ ਬਾਬਾ ਤਾਰਾ ਸਿੰਘ ਨਾਲ ਦੋ ਹੱਥ ਕਰਨੇ ਚਾਹੁੰਦਾ ਸੀ ਪਰ ਰਸਤੇ ਦੇ ਸਿੰਘਾਂ ਕੋਲੋਂ ਇਹ ਬਚ ਕੇ ਕਿਵੇਂ ਨਿਕਲ ਜਾਂਦਾ ਇਹਨੇ ਤੀਰਾਂ ਨਾਲ ਵਾਛੜ ਕਰਕੇ ਆਪਣਾ ਰਸਤਾ ਸਾਫ਼ ਕਰਨਾ ਚਾਹਿਆ ਪਰ ਇਹਦੇ ਸਾਹਮਣੇ ਇੱਕ ਭੀਮ ਸਿੰਘ ਨਾਂ ਦਾ ਰੱਤੋ ਕਹਿੰਦਾ ਜਵਾਨ ਆਣ ਕੇ ਗੱਜ ਪਿਆ ਇਸਨੇ ਆਖਿਆ ਓਏ ਮਰੀਦ ਖਾਨ ਬਾਬੇ ਤਾਰਾ ਸਿੰਘ ਨਾਲ ਦੋ ਹੱਥ ਕਰਨ ਤੋਂ ਪਹਿਲਾਂ ਮੇਰੇ ਨਾਲ ਹੱਥ ਮਿਲਾ ਕੇ ਜਾ ਇੱਥੇ ਚਾਰ ਲਈਨਾਂ ਬਾਪੂ ਸੋਹਣ ਸਿੰਘ ਸੀਤਲ ਨੇ ਬੜੀਆਂ ਸਵਾਦੀ ਲਿਖੀਆਂ ਨੇ ਉਹ ਲਿਖਦੇ ਨੇ ਵਧਿਆ ਫਿਰ ਮਰੀਦ ਖਾਂ ਦਿਲ ਗੁੱਸਾ ਖਾ ਕੇ ਸਿੰਘਾਂ ਨੂੰ ਲਲਕਾਰਦਾ ਹੱਥ ਤਨਖ ਉਠਾ ਕੇ ਤੱਕ ਨਿਸ਼ਾਨੇ ਮਾਰਦਾ ਉਹ ਤੀਰ ਚੜ੍ਹਾ ਕੇ ਨਿਕਲਣ ਬਾਣ ਜਵਾਨ ਦੇ ਰੱਤ ਅੰਦਰ ਨਹਾ ਕੇ ਲੋਥਾਂ ਫਿਰੇ ਲਤਾੜਦਾ ਉਹ ਮੌਤ ਪਲਾ ਕੇ ਕਾਲ ਪਟਕਦਾ ਸੀਤਲਾ ਅਸਮਾਨ ਚੜਾ ਕੇ 2000 ਲਾਹੌਰੋਂ ਆਇਆ ਹੋਇਆ ਜਵਾਨ ਇੱਕੇ ਵਾਰ ਕਿਵੇਂ ਟੁੱਟ ਕੇ 52 ਸਿੰਘਾਂ ਦੇ ਪੈ ਗਿਆ ਗੁੱਥਮ ਗੁੱਥਾ ਲੜਾਈ ਆਖਰੀ ਹੱਲਾ ਰਣ ਤੱਤੇ ਵਿੱਚ ਵਾਹ ਨਗਰ ਵਿੱਚ ਕਿਵੇਂ ਹੋਇਆ ਉਹ ਇੱਕ ਪੌੜੀ ਵਿੱਚ ਬਿਆਨ ਕੀਤਾ ਜਾ ਰਿਹਾ ਹੈ ਬੜੇ ਪਿਆਰ ਸਤਿਕਾਰ ਨਾਲ ਸੁਣੀਏ ਯੋਧੇ ਸੜਦੇ ਸ਼ਮਾਂ ਤੇ ਜਿਉਂ ਸੜਨ ਪਤੰਗੇ ਦਿਲ ਚੋਂ ਜ਼ਹਿਰ ਤਿਆਗ ਦੇ ਜੇ ਤੂੰ ਬਣਨਾ ਸ਼ੈਰਾ ਅਣਖੀ ਹਾਰ ਨਹੀਂ ਮੰਨਦੇ ਜਿੱਤ ਨਹੀਂ ਸਕਦੇ ਕੈਰਾ ਗੱਜ ਕੇ ਮੂਮਨ ਖਾਨ ਨੇ ਹਾਂ ਖਾਨ ਨੇ ਮਾਰਿਆ ਲਲਕਾਰਾ ਰਹੇ ਦਲੇਰੋ ਕਸਰ ਨਾ ਹਾਂ ਕਸਰ ਨਾ ਬਲ ਲਾ ਦਿਓ ਸਾਰਾ ਕਾਫਰ ਸਾਡੀ ਫੌਜ ਨਾਲ ਹਾਂ ਫੌਜ ਨਾਲ ਮੁੜ ਲੈਣ ਨਾ ਪੰਗੇ ਜੋਰੇ ਸੜਦੇ ਸ਼ਮਾ ਤੇ ਹਾਂ ਸ਼ਮਾ ਤੇ ਜੋ
सड़न पतंगे गज के मोमन खान ने हां खान ने मारिया ललकारा रहे दलेरो कसर ना हां कसर ना बल ला दो सारा काहुर साडी होज नाल हां होज नाल मुड़ लैन ना पंगे जो दे सड़ दे शमा ते हां शमा ते जो सड़न पतंगे कैरी हल्ला बोलिया हां बोलिया सबना ने रड़के आज ही गल मका दियो हां मका दियो नहीं लड़ना पड़के ओ आप अपनी जग ते हां जग ते कोई मौत न मंगे जो दे सड़ दे शमा ते हां शमा ते जो सड़न पतंगे अगे वदो पतीजियो हां पतीजियो कुछ हाथ विखावो रोज रोज नी लड़ी दा हां लड़ी दा आज गल मकावो आप खून नाल जिन्ना ने हां जिन्ना ने हाथ जित ली रंगे जो दे सड़ दे शमा ते हां शमा ते जो सड़न पतंगे वदिया फेर मरीद खां हां मरीद खां दिल गुस्सा खा गे लोता फिरे लताड़दा हां लताड़दा ओ मौत पला गे ओ दे अगे सूरमा हां सूरमा कोई मिंट ना खंगे जो दे सड़ दे शमा ते हां शमा ते जो सड़न पतंगे भीम सिंह ने वेखिया हां वेखिया एक छोकरा आउंदा आपे अपनी जापदा हां जापदा ओ मौत बुलाउंदा जंग दे कड़े कानून जन हां कानून जन सब शिके टंगे जो दे सड़ दे शमा ते हां शमा ते जो सड़न पतंगे हाथी छेड़ मरीद खां हां मरीद खां जद लागे आया भीम सिंह ने एसनू हां एसनू झट डक्का पाया जिन्ना टकाने पुज्जना हां पुज्जना ओ ना हक नी मंगे जो दे सड़ दे शमा ते हां शमा ते जो सड़न पतंगे सिंह ने खान मरीद दी हां मरीद दी ऐसी पोची फटी वेंद्या वेंद्या लुटी गई हां लुटी गई जाबर दी हट्टी सिंह जनू भी मार दे हां मार देना पानी मंगे जो दे सड़ दे शमा ते हां शमा ते जो सड़न पतंगे मौत व्यालो गाजियो हां गाजियो हुन लुको ना ओले देन लगे कुर्बानियां हां कुर्बानियां कई दीन दे रंगे जो दे सड़ दे शमा ते हां शमा ते जो सड़न पतंगे गुस्सा खा गे कुदबे ओथे गुस्सा खा गे कुदबे हां कुदबे दो ढाई हजारा वद वद तेगा मार दे हां मार दे कट दिल दी ना खारा एक सिंह ने कोट दे हां कोट दे सो सो दे संगे जो दे सड़ दे शमा ते हां शमा ते जो सड़न पतंगे जंग होई कमसान दी हां कमसान दी टेल रही ना मासा हरदा नहीं हो जापदा हां जापदा सिंगाला पासा ओ सेनू सिंग चटक दे हां चटक दे हद जेड़ा लंगे जो दे सड़ दे शमा ते हां शमा ते जो सड़न पतंगे तारा सिंह दा सब जथा हां सब जथा पा गया शीदी जोगी पंजवे गुरां दी हां गुरां दी कर गए मरीदी ओ सुने उसरा 300 300 हां 300 जनवारी डंगे
शायर लिखदा भीम सिंह जा मरीद खां नूं वेख्या वांग भीम दे गरदिया आ खब्बे हाथ नाल वार उहदे रोकदा सज्जे हाथ तलवार नूं अठा कीता वार उस घोड़ा छेड़ के पैंदा शेर ज्यों शिकार उत्ते धा जिवें बिजली गिरे असमान तो तेग पई हथवान सिर आ खब्बा कन्न हाथी दा वड्या दिता दंद नाले जड़ा तोड़ा हाथी चीका मारदा नस्या रण विच कंड वैरी नूं विखा मौका ताड़ के सूरमा पै गया लग गया जोधे दा दा घोड़ा छड़ के हाथी ते चढ़ गया पिछों हथ पूछल नूं पा सिर तेगना मरीद खां दा वड्या नारा सत करतार दा ला बंदा बनदा ए दावे किन्ने सीतला देंदा पलां विच काल मिटा भीम सिंह ने वार करके तलवार दा मरीद खां दा हथवान मार दिता जदों हथवान मारिया गया भीम सिंह सरदार घोड़े तो थले उतरिया हाथी दी पूछल नूं हथ पा के हाथी उत्ते चढ़ गया तलवार दा वार करके मरीद खां दा सिर वड लिया ए मौत वेख के अपने भतीजे दी मोमन खां जरनैल नूं बड़ा गुस्सा आया उसने सारी फौज नूं हुक्म दिता इक्के वार सिंघां उत्ते हल्ला बोल दिता जावे हल्ला बोलिया वैरी ना तू के तलवारां आपस विच दी खड़कियां लोहे दियां सारां जो परवाने शमां ते लड़ मरियां वारां कहानी मची मिज दी लहू वगल चलारां एक एक सिंह दी लोथ कोल पै तुरक अठारां सैकड़ियां नूं मार के सिंघां सरदारां सत्थर मल्ले यार दे छड मौज बहारां गावेगा जग सीतला सिंघां दियां वारां ये जंग फगण विच होई है 1782 विच होई है सारे सिंह शहीदियां पा गए मुगल जड़े बचे सी ओ वापस गए सिंघां ने जो कमाल कीती ओ जग वारां गाउंदा है लोग याद करनगे इस वास्ते भाई इन्ना कुछ कहिंदिया जे कोई अजोग लफ्ज कहा गया होए खिमा दे जाचकां याद रखना होए एड्रैस ना जोगा सिंह जोगी पंजाब च कोई है ना बाबा बकाला कोई है मक्खण सिंह नूं लिखोगे खत वह मिलेगा सलखण सिंह नूं मिलोगे वह मिलेगा इस वास्ते भाई कोई साढ़े कोलों अजोग गल कही गई होए असी खिमा दे जाचकां बाबे तारा सिंह की कमाई का ध्यान धरके सारे बोलो वाहेगुरु जी का खालसा वाहेगुरु जी की फतेह।